ਅਮਰਦਾਸ ਪਦ ਬੰਦ ਰਾਮਦਾਸ ਅਰਜਨ ਗੁਰੂ ਬਾਰ ਸ੍ਰੀ ਹਰਗੋਬਿੰਦ ਹਰ ਰਾਇ ਹਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ ਜਿਸ ਮਹ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨਰਾਗ ਸ੍ਰੀ ਗੁਰ ਸ਼ਬਦ ਕਮਾਏ ਜਿਨਾ ਜੀਤੇ ਪੰਚ ਵਿਕਾਰ ਤਿੰਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ ਏਕੰਕਾਰਾ ਸਤਿਗੁਰੂ ਇਹ ਪ੍ਰਸਾਦ ਸੱਚ ਹੋਏ ਵਾਹਿਗੁਰੂ ਜੀ ਕੀ ਫਤਿਹ ਵਿਘਨ ਵਿਨਾਸ਼ਨ ਸੋਏ ਵਾਹਿਗੁਰੂ ਜੀ ਕੀ ਫਤਿਹ ਵਿਘਨ ਵਿਨਾਸ਼ਨ ਸੋਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੋਹਰਾ ਜਹ ਸਤਿਗੁਰ ਡੇਰਾ ਕੀਓ ਤ੍ਰੋਦਸ ਦਿਵਸ ਟਿਕਾਏ ਆਬ ਤਿਸ ਥਲ ਮਹਿ ਸਿੰਘ ਨਰ ਜਾਗਾ ਲਈ ਬਣਾਏ ਜਹ ਸਤਿਗੁਰ ਡੇਰਾ ਕੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਹੋਈ ਸਾਧ ਸੰਗਤ ਗੁਰੂ ਕਾ ਖਾਸ ਸਵਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ ਵੱਡ ਭਾਗੇ ਹਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਖਜੂਰੀ ਦੇ ਅੰਦਰ ਸੁਭਾਇਮਾਨ ਹੋ ਕਰਕੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ
ਤਿੰਨਾਂ ਦੇ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਨਤਮਸਤਕ ਹੋ ਕਰਕੇ ਸੱਜੇ ਹੋਏ ਦੀਵਾਨਾਂ ਦੇ ਅੰਦਰ ਗੁਰਮੁਖ ਪਿਆਰੇ ਰਾਗੀ ਸਿੰਘਾਂ ਦੀ ਰਸਨਾ ਤੋਂ ਤੁਰਕੀ ਬਾਣੀ ਦਾ ਕੀਰਤਨ ਸਰਵਨ ਕਰਕੇ ਜੀਵਨ ਕਾਲ ਦੀਆਂ ਘੜੀਆਂ ਨੂੰ ਸਫਲਿਆਂ ਬਣਾਉਣ ਦਾ ਯਤਨ ਕਰ ਰਹੇ ਸਾਂ। ਇਹਨਾਂ ਅਸਥਾਨਾਂ ਦੀ ਮਰਿਆਦਾ ਦੇ ਅਨੁਸਾਰ ਪਿਛਲੇ ਪੈਰ ਦੇ ਸਜੇ ਹੋਏ ਸੁੰਦਰ ਦੀਵਾਨਾਂ ਵਿੱਚ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸੋ ਜਿਸ ਤਰ੍ਹਾਂ ਆਪ ਜੀ ਨੇ ਕੱਲ੍ਹ ਦੇ ਦੀਵਾਨ ਅੰਦਰ ਸਰਵਣ ਕੀਤਾ ਹੈ, ਸਤਿਗੁਰੂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਚੋਜੀ ਪ੍ਰੀਤਮ ਸਰਬੰਸਦਾਨੀ ਪਾਤਸ਼ਾਹ ਜੀ ਜਦੋਂ ਜੀਵਾਂ ਦਾ ਭਲਾ ਕਰਦਿਆਂ ਹੋਇਆ ਪਾਉਂਟਾ ਸਾਹਿਬ ਦੀ ਧਰਤੀ ਦੀ ਜੰਗ ਤੋਂ ਸਮਾਪਤੀ ਤੋਂ ਉਪਰੰਤ ਜਿੱਤ ਕਰਕੇ ਕੁਝ ਦਿਨ ਜੰਗ ਜਿੱਤਣ ਤੋਂ ਬਾਅਦ ਉਸ ਧਰਤੀ 'ਤੇ ਠਹਿਰ ਕੇ ਮਹਾਰਾਜ ਸੱਚੇ ਪਾਤਸ਼ਾਹ ਵਾਪਸ ਸ੍ਰੀ ਅਨੰਦਪੁਰ ਸਾਹਿਬ ਨੂੰ ਆ ਰਹੇ ਸਨ। ਬੜਾ ਵੱਡਾ ਭਾਰੀ ਫੌਜ ਸੀ ਜਿਹੜੀ ਸਤਿਗੁਰਾਂ ਦੇ ਕੋਲ, ਸੈਨਾ ਸੀ। ਉਹ ਸੈਨਾ ਦੇ ਜਦੋਂ ਉੱਥੋਂ ਦਲ ਪੜਾਅ ਦੀ ਸਮਾਪਤੀ ਕੀਤੀ, ਸ੍ਰੀ ਅਨੰਦਪੁਰ ਸਾਹਿਬ ਨੂੰ ਤਿਆਰੀ ਕੀਤੀ, ਧੌਂਸਿਆਂ ਨਗਾਰਿਆਂ ਦੀਆਂ ਚੋਟਾਂ ਨੇ ਅਸਮਾਨ ਜਿਹੜਾ ਗੂੰਜਣ ਲਾ ਦਿੱਤਾ, ਘੋੜਿਆਂ ਦੇ ਪੌੜਾਂ ਦੀ ਸੰਘਣੇ ਪਹਾੜੀ ਇਲਾਕੇ ਦੇ ਵਿੱਚ ਆਕਾਸ਼ ਗੂੰਜਵੀਂ ਆਵਾਜ਼ ਹਰ ਇੱਕ ਦੇ ਕੰਨਾਂ ਦੇ ਵਿੱਚ ਜਾ ਪਈ। ਜਿਹੜੇ ਸਤਿਗੁਰਾਂ ਦੇ ਨਾਲ ਵੈਰ ਦੀ ਭਾਵਨਾ ਰੱਖਦੇ ਸੀ ਉਹਨਾਂ ਦਾ ਮਨ ਬੜਾ ਉਪਰਾਮ ਹੋਇਆ, ਬੜੇ ਡਰਦੇ ਸਹਿਤ ਹੋਏ। ਇੱਧਰ ਨਾਹਨ ਰਾਜ ਦਾ ਰਾਜਾ ਸੀ ਜਿਹੜਾ ਮੇਦਨੀ ਚੰਦ, ਉਹਨੇ ਸਤਿਗੁਰਾਂ ਦੇ ਤੇਜ ਪ੍ਰਤਾਪ ਦੇ ਬਾਰੇ ਸਾਰਾ ਸੁਣਿਆ, ਆਪਣਾ ਦੂਤ ਭੇਜਣਾ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰਹਿਮ 'ਤੇ ਨਦਰ ਕਰੋ, ਮੈਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਮਨ ਦੇ ਵਿੱਚ ਲਾਲਸਾ ਹੈ ਕਿ ਮੈਂ ਆਪ ਜੀ ਦੇ ਦਰਸ਼ਨ ਕਰਾਂ। ਜਿਸ ਇਲਾਕੇ 'ਤੇ ਉਹਨੇ ਨਾਂ ਥਾਂ ਟਿਕਾਣਾ ਦੱਸਿਆ, ਮਹਾਰਾਜ ਇੱਥੇ ਕੁਝ ਕੁ ਸਮਾਂ ਆਪ ਜੀ ਜੀਵਾਂ ਦਾ ਕਲਿਆਣ ਕਰਨ ਹਿੱਤ ਰੁਕ ਜਾਣਾ ਕਰਿਓ, ਮੈਂ ਫਿਰ ਆਪ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਸਕਾਂਗਾ, ਆਪਣੇ ਆਪ ਨੂੰ ਵਡਭਾਗਾ ਸਮਝਾਂਗਾ। ਮੇਰੀ ਆਪ ਜੀ ਦੇ ਚਰਨਾਂ 'ਤੇ ਨਿਮਰਤਾ ਅਦਬ ਸਤਿਕਾਰ ਦੇ ਸਹਿਤ ਬੇਨਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਹਨ ਇਲਾਕੇ ਦੇ ਰਾਜ ਦੇ ਰਾਜੇ ਮੇਦਨੀ ਚੰਦ ਦੇ ਕਹਿਣ ਦੇ ਉੱਪਰ ਮਾਮਾ ਕਿਰਪਾਲ ਚੰਦ ਜੀ, ਉਹਨਾਂ ਦੇ ਨਾਲ ਕੁਝ ਜ਼ਖਮੀ ਸਿੰਘ, ਬਾਕੀ ਫੌਜਾਂ
ਜਿੰਨਾ ਸਾਜੋ ਸਮਾਨ ਸੀ ਸਾਰਾ ਉਹ ਦੇ ਕਰਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਤੋਂ ਰਵਾਨਾ ਕਰ ਦਿੱਤਾ। ਆਪ ਸੱਚੇ ਪਾਤਸ਼ਾਹ ਗਰੀਬ ਨਿਵਾਜ ਪਰਮ ਕਿਰਪਾਲੂ ਸਤਿਗੁਰੂ ਉਹ ਇਲਾਕੇ ਦੇ ਵਿੱਚ ਜਿੱਥੇ ਮੇਦਨੀ ਚੰਦ ਪ੍ਰਕਾਸ਼ ਰਾਜਾ ਕਹਿੰਦਾ ਸੀ ਵੀ ਆ ਕੇ ਮਿਲਾਂਗਾ, ਉੱਥੇ ਮਹਾਰਾਜ ਨੇ ਪੜਾਅ ਕਰ ਲਿਆ। ਵਾਰ ਵਾਰ ਜਦੋਂ ਵੀ ਤਿਆਰ ਹੋ ਕਰਕੇ ਤਿਆਰੀ ਕਰਦਾ ਦਰਸ਼ਨ ਕਰਨ ਆਉਣ ਦੀ ਅਤੇ ਮਨ ਦੇ ਵਿੱਚ ਬੜਾ ਡਰਦੇ ਸਹਿਤ ਹੋ ਜਾਇਆ ਕਰੇ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਜੇ ਮੈਂ ਜਾ ਕਰਕੇ ਮਿਲਾਪ ਕਰ ਲਵਾਂਗਾ ਅਤੇ ਦੂਜੇ ਜਿਹੜੇ ਰਾਜੇ ਨੇ ਪਹਾੜੀ ਰਾਜੇ ਇਹ ਸਾਰੇ ਮੇਰੇ ਨਾਲ ਈਰਖਾ ਕਰਨ ਲੱਗ ਪੈਣਗੇ, ਵੈਰ ਕਰਨ ਲੱਗ ਪੈਣਗੇ। ਗੁਰੂ ਸਾਹਿਬ ਦੇ ਕੋਲੋਂ ਇਹ ਜੰਗ ਹਾਰ ਕੇ ਹਟੇ ਨੇ, ਜੇ ਮੈਂ ਇਹਨਾਂ ਦੇ ਨਾਲ ਸਾਂਝ ਪਾ ਲਈ ਤਾਂ ਇਹਨਾਂ ਗੁਰੂ ਸਾਹਿਬ ਦਾ ਗੁੱਸਾ ਉਹ ਸਾਰਾ ਮੇਰੇ ਰਾਹੀਂ ਕੱਢਣਗੇ। ਇਉਂ ਬੜੀ ਦੁਚਿੱਤੀ ਬੜੀ ਦੁਬਿਧਾ ਦੇ ਸਹਿਤ ਇਹ ਮੇਦਨੀ ਚੰਦ ਰਾਜਾ ਹੋਇਆ, ਪਰ ਆਪਣੇ ਦੂਤ ਨੂੰ ਰੋਜ਼ ਹੀ ਭੇਜਿਆ ਕਰੇ ਕਿ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਿਓ, ਮੈਂ ਆਣ ਕੇ ਦਰਸ਼ਨ ਜ਼ਰੂਰ ਕਰਾਂਗਾ, ਪਰ ਵਿੱਚੋਂ ਡਰਦੇ ਸਹਿਤ ਵਿਰਿਆ ਕਰੇ। ਵਜ਼ੀਰ ਦੇ ਨਾਲ ਸਲਾਹ ਕਰਕੇ ਕਿ ਮੈਨੂੰ ਵਜ਼ੀਰ ਕੋਈ ਸਲਾਹ ਦੇਵੇ, ਉਹ ਕਹਿਣ ਲੱਗਾ ਜੀ ਮੈਂ ਤੁਹਾਡੀ ਤਰਫੋਂ ਭੇਟਾਵਾਂ ਲੈ ਕਰਕੇ ਚਲਾ ਜਾਂਦਾ ਹਾਂ ਕਿ ਰਾਜਾ ਜੀ ਆ ਨਹੀਂ ਸਕਦੇ, ਉਹਨਾਂ ਨੂੰ ਕੰਮ ਬਹੁਤ ਹੈ, ਆਪਾਂ ਇਉਂ ਵਿੱਚ ਸਾਂਝਾ ਜਿਹਾ ਰਸਤਾ ਕੱਢ ਕੇ ਟਾਲ ਮਟੋਲਾ ਕਰ ਦਿੰਦੇ ਹਾਂ। ਜਦੋਂ ਮਹਾਰਾਜ ਸਾਹਿਬ ਨੂੰ ਪਤਾ ਲੱਗਾ ਮੇਦਨੀ ਚੰਦ ਰਾਜਾ ਡਰਦਾ ਮਾਰਾ ਹੋਇਆ ਸਾਨੂੰ ਮਿਲਣ ਤੋਂ ਟਾਲ ਮਟੋਲੇ ਕਰਦਾ, ਆਪਣੇ ਵਜ਼ੀਰ ਦੇ ਰਾਹੀਂ ਭੇਟਾਵਾਂ ਦੇ ਕਰਕੇ ਔਰ ਸਾਡੇ ਪੱਖੀ ਹੋਣਾ ਚਾਹੁੰਦਾ ਹੈ ਵੀ ਮੈਂ ਤੁਹਾਡੇ ਘਰ ਦਾ ਪ੍ਰੇਮੀ ਸ਼ਰਧਾਲੂ ਹਾਂ। ਜਦੋਂ ਖਬਰ ਇਹ ਸਤਿਗੁਰਾਂ ਨੂੰ ਪ੍ਰਾਪਤ ਹੋਈ, ਮਹਾਰਾਜ ਕਹਿੰਦੇ ਖਬਰਦਾਰ ਇਹ ਜਿਹੜਾ ਵਜ਼ੀਰ ਹੈ ਸਾਡੇ ਪਾਸ ਚੱਲ ਕਰਕੇ ਨਾ ਆਵੇ, ਨਹੀਂ ਤਾਂ ਖਾਲਸਾ ਪੰਥ ਕੋਲੋਂ ਲੁੱਟਿਆ ਕੁੱਟਿਆ ਜਾਵੇਗਾ, ਇਹਦੀ ਜ਼ਿੰਮੇਵਾਰੀ ਇਹਦੀ ਆਪਣੀ ਹੋਵੇਗੀ, ਸਾਡੇ ਕੋਲ ਇਹ ਨਾ ਹੀ ਆਉਣਾ ਕਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਗਰੀਬ ਨਿਵਾਜ ਸਤਿਗੁਰੂ ਜੀ ਕਵੀ ਜੀ ਦੱਸਦੇ ਆ ਉਸ ਨਗਰ 'ਚ ਉਸ ਇਲਾਕੇ 'ਚ 13 ਕੁ ਦਿਨ ਦੇ ਕਰੀਬ ਆਪਣਾ ਪੜਾਅ ਰੱਖਿਆ, ਅਨੇਕਾਂ ਜੀਵਾਂ ਦਾ ਉਧਾਰ ਕੀਤਾ ਔਰ ਜਿਹੜਾ ਲਾਗੇ ਜਿਸ ਸਥਾਨ 'ਤੇ ਮਹਾਰਾਜ ਨੇ ਡੇਰਾ ਕੀਤਾ ਸੀ, ਨਗਰ ਦੇ ਲੋਕਾਂ ਨੇ ਮਹਾਰਾਜ ਦੇ ਜਾਨਵਰ ਚੋਰੀ ਕਰਨੇ, ਊਠ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਦੀ ਅੰਦਰ ਦੀ ਭਾਵਨਾ ਵੇਖ ਕਰਕੇ ਕਿਹਾ ਜਿਹੜਾ ਇਸ ਨਗਰ 'ਚ ਸਾਧੂ ਵਸੇਗਾ ਸੁੱਖ ਮਾਣੇਗਾ, ਔਰ ਦੂਜੇ ਜਿਹੜੇ ਟੋਟੇ ਨਗਰ ਦੇ ਲੋਕ ਨੇ ਟੋਟਾ ਨਾਂ ਰੱਖਿਆ ਉਸ ਇਲਾਕੇ ਦਾ ਉਸ ਨਗਰ ਦਾ, ਇਹ ਤੜਫਦੇ ਵਿਲਕਦੇ ਰਹਿਣਗੇ ਜੋ ਇਹ ਜਿਵੇਂ ਗੁਰੂ ਘਰ ਦੇ ਨਾਲ ਇਹਨਾਂ ਨੇ ਈਰਖਾ ਕਮਾਈ, ਗੁਰੂ ਘਰ ਦੀ ਚੋਰੀ ਕੀਤੀ, ਸੁੱਖ ਆਨੰਦ ਗਾਂ ਆਉਣ ਵਾਲੇ ਸਮੇਂ 'ਚ ਪੀੜ੍ਹੀਆਂ ਤੱਕ ਨਹੀਂ ਪ੍ਰਾਪਤ ਕਰਨਗੇ। ਇਤਿਹਾਸਕ ਆਪਾਂ ਸਤਿਗੁਰਾਂ ਦੇ ਪਾਵਨ ਗੁਰ ਇਤਿਹਾਸ ਦੀ ਕਥਾ ਸਰਵਣ ਕਰ ਚੁੱਕੇ ਸਾਂ ਕਿ ਮਹਾਰਾਜ ਜਿੱਥੇ ਵਿਰਾਜੇ ਹੈ ਉਸ ਨਗਰ ਦਾ ਨਾਂ ਟੋਕਾ ਵੀ ਆਉਂਦਾ ਹੈ ਅਤੇ ਟੋਟਾ ਵੀ ਕਹਿੰਦੇ ਹੈ। ਸੋ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਵਿਰਾਜ ਕੇ ਜਿਵੇਂ ਜੀਵਾਂ ਦੀ ਕਲਿਆਣਤਾ ਕਰਦੇ ਹੈ, ਕਿਰਪਾ ਕਰਦੇ ਹੈ। ਇਸ ਤੋਂ ਅੱਗੇ ਆਪਾਂ ਸਤਿਗੁਰਾਂ ਦਾ ਪਵਿੱਤਰ ਇਤਿਹਾਸ
ਸਰਵਣ ਕਰਨ ਦਾ ਯਤਨ ਕਰੀਏ ਜੀ। ਦੋਹਰਾ ਜਹ ਸਤਿਗੁਰ ਡੇਰਾ ਕੀਓ ਤ੍ਰੋ ਦਸ਼ ਦਿਵਸ ਟਿਕਾਏ। ਧੰਨ ਸਤਿਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਮੇਦਨੀ ਚੰਦ ਰਾਜੇ ਦੇ ਬੇਨਤੀ ਕਰਨ 'ਤੇ ਇਹ ਜਿਹੜਾ ਟੋਕਾ ਨਗਰ ਹੈ, ਇਸ ਇਲਾਕੇ ਦੇ ਇਸ ਨਗਰ ਦੇ ਬਾਹਰ ਬਾਹਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਡੇਰਾ ਕੀਤਾ ਸੀ ਅਤੇ ਕਵੀ ਜੀ ਕਹਿੰਦੇ ਨੇ ਕਰੀਬ 13 ਦਿਨ ਇਸ ਟੋਕਾ ਸਾ ਨਗਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੜਾਅ ਕਰਕੇ ਰੱਖਿਆ। ਆਬਤ ਇਸ ਥਲ ਮਹਿ ਸਿੰਘ ਨਰ ਜਾਗਾ ਲਈ ਬਣਾਏ। ਜਦੋਂ ਮਹਾਰਾਜ ਦਾ ਪੜਾਅ ਇੱਥੇ ਵੇਖਿਆ ਸੰਗਤਾਂ ਨੇ, ਇੱਕ ਦਿਨ, ਦੋ ਦਿਨ, ਚਾਰ ਦਿਨ ਸਿੰਘਾਂ ਨੇ ਵੇਖਿਆ ਕਿ ਨਹੀਂ ਕਾਫੀ ਦਿਨ ਹੋ ਗਏ ਹੈ, ਫਿਰ ਉੱਥੇ ਚੰਗੀ ਤਰ੍ਹਾਂ ਹੀ ਆਪਣਾ ਪੜਾਅ ਕਾਇਮ ਕਰ ਲਿਆ। ਸਾਰੇ ਤੰਬੂ ਜਿਹੜੇ ਉਹ ਲਾ ਕਰਕੇ ਜੋ ਅੰਦਰ ਸਾਜੋ ਸਮਾਨ ਸੀ ਉਹ ਸਾਰਾ ਹੀ ਆਪਣੇ ਜਿਹੜੇ ਵੀ ਸਾਜੋ ਸਮਾਨ ਦੇ ਸਾਧਨ ਸਨ ਉਹਨਾਂ ਤੋਂ ਉਤਾਰ ਲੈਣਾ ਕੀਤਾ। ਪੱਕਾ ਹੀ ਇੱਥੇ ਪੜਾਅ ਲਾ ਲਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਪਤਾ ਨਹੀਂ ਕਿੰਨਾ ਚਿਰ ਹੋਰ ਇੱਥੇ ਰੁਕਣਗੇ। ਪਰ ਕਵੀ ਜੀ ਕਹਿੰਦੇ 13 ਦਿਨ ਇਸ ਟੋਕਾ ਨਗਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੜਾਅ ਕੀਤਾ। ਨਿਸ਼ਾਨੀ ਛੰਦ ਅਬ ਗੁਰ ਜਾਗਾ ਨਾਮ ਕੋ ਭਾਖਤ ਹੈ ਟੋਕਾ। ਸੋ ਕਵੀ ਜੀ ਕਹਿੰਦੇ ਜਿਸ ਅਸਥਾਨ 'ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 13 ਦਿਨ ਦਾ ਪੜਾਅ ਕੀਤਾ ਉਸ ਅਸਥਾਨ ਦਾ ਨਾਮ ਪ੍ਰਗਟ ਹੈ ਜਗਤ ਵਿੱਚ, ਔਰ ਟੋਕਾ ਸਾਹਿਬ ਕਹਿ ਕੇ ਜਿੱਥੇ ਮਹਾਰਾਜ ਦਾ ਪੜਾਅ ਸੀ ਉੱਥੇ ਅਸਥਾਨ ਬਣਿਆ ਹੋਇਆ ਹੈ। ਸੋ ਸਾਰੇ ਜਗਤ ਦੇ ਅੰਦਰ ਜਿੰਨੇ ਵੀ ਸਤਿਗੁਰਾਂ ਦੇ ਨਾਲ ਪਿਆਰ ਕਰਨ ਵਾਲੇ, ਭਾਵਨਾ ਰੱਖਣ ਵਾਲੇ, ਗੁਰਮੁਖ ਪਿਆਰੇ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਇਸ ਵਿਸ਼ਰਾਮ ਪੜਾਅ ਨੂੰ ਟੋਕਾ ਸਾਹਿਬ ਦੇ ਨਾਮ ਦੇ ਨਾਲ ਜਾਣਦੇ ਹਨ। ਸਿੰਘਣ ਤੇ ਹਮ ਸ਼ਰੌਣ ਸੁਣ ਨਹਿ ਆਖ ਬਿਲੋਕਾ। ਤੇ ਕਵੀ ਜੀ ਕਹਿੰਦੇ ਹੈ ਕਿ ਲਗਭਗ ਜਿੰਨਾ ਮੈਂ ਗੁਰ ਇਤਿਹਾਸ ਇਸ ਗੁਰਪ੍ਰਤਾਪ ਸੂਰਤ ਗ੍ਰੰਥ ਦੇ ਵਿੱਚ ਜ਼ਿਕਰ ਕੀਤਾ ਲਿਖਿਆ ਹੈ ਨਾ, ਅਤੇ ਮੇਰਾ ਯਤਨ ਇਹ ਰਿਹਾ ਹੈ ਕਿ ਮੈਂ ਹਰ ਥਾਂ 'ਤੇ ਜਾ ਕਰਕੇ ਸਾਰਾ ਇਤਿਹਾਸ ਵਾਚ ਕੇ ਗਿਣ ਮਿੱਥ ਕੇ ਪੂਰਾ ਲਿਖਿਆ ਜਾਵੇ, ਕੁਝ 19 ਵੱਧ ਘਾਟ ਰਹਿ ਨਾ ਜਾਵੇ। ਪਰ ਇਹ ਜਿਹੜਾ ਟੋਕਾ ਸਾਹਿਬ ਅਸਥਾਨ ਹੈ ਇਹ ਕਵੀ ਜੀ ਕਹਿੰਦੇ ਵੀ ਮੈਂ ਸਿੰਘਾਂ ਦੇ ਕੋਲੋਂ ਜਿਹੜੇ ਗੁਰੂ ਕੇ ਸਿੰਘ ਸੀ ਪਿਆਰ ਵਾਲੇ ਉਹਨਾਂ ਤੋਂ ਆਪਣੇ ਕੰਨਾਂ ਨਾਲ ਸੁਣਿਆ, ਪਰ ਮੈਂ ਆਪਣੇ ਨੇਤਰਾਂ ਦੇ ਨਾਲ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ। ਇਹ ਮੈਨੂੰ ਪਤਾ ਹੈ ਵੀ ਟੋਕਾ ਸਾਹਿਬ ਅਸਥਾਨ ਗੁਰਦੁਆਰਾ ਸਾਹਿਬ ਅੱਜ ਵੀ ਉੱਥੇ ਸੁਸ਼ੋਭਿਤ ਭਈ ਪਰਾਤ ਸਤਿਗੁਰ ਚੜ੍ਹੇ ਬਜ ਉੱਠਿਓ ਨਗਾਰਾ। ਜਦੋਂ 13 ਦਿਨ ਤੋਂ ਬਾਅਦ ਅਗਲੇ ਦਿਨ ਦੀ ਸਵੇਰ ਚੜ੍ਹੀ ਦਿਨ ਚੜ੍ਹਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫੌਜਾਂ ਦੇ ਤਾਈ ਭਾਈ ਦਇਆ ਰਾਮ, ਭਾਈ ਨੰਦ ਚੰਦ ਅਤੇ ਭਾਈ ਸੰਗੋ ਸ਼ਾਹ, ਭਾਈ ਗੰਗਾ ਰਾਮ, ਭਾਈ ਮਾਰੀ ਚੰਦ, ਇਹ ਸਾਰੇ ਭਾਈ ਗੁਲਾਬ ਚੰਦ ਜਿੰਨੇ ਵੀ ਸੂਰਮੇ ਸੀ ਨਾ ਸਾਰਿਆਂ ਨੂੰ ਹੁਕਮ ਕਰ ਦਿੱਤਾ। ਮਹਾਰਾਜ ਕਹਿਣ ਲੱਗੇ ਭਾਈ ਹੁਣ ਆਪਾਂ ਇੱਥੇ ਰੁਕਣਾ ਨਹੀਂ ਹੈ, ਇੱਥੋਂ ਅੱਗੇ ਚੱਲੀਏ, ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਰਵਾਨਗੀ ਕਰੀਏ। ਜਦੋਂ ਪੜਾਅ
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਚੁੱਕਿਆ। ਅੱਜ ਤੱਕ ਵੀ ਦਲ ਪੰਥਾਂ ਦੇ ਵਿੱਚ ਇਹ ਮਰਿਆਦਾ ਹੈ ਕਿ ਕਿਤੇ ਨਗਰ 'ਚ ਪੜਾ ਲਾਉਣ ਤੋਂ ਪਹਿਲਾਂ, ਪੜਾ ਚੁੱਕਣ ਤੋਂ ਪਹਿਲਾਂ ਧੌਂਸਿਆਂ ਨਗਾਰਿਆਂ 'ਤੇ ਚੋਟਾਂ ਲਾਈਆਂ ਜਾਂਦੀਆਂ ਵੀ ਲਾਗੇ ਬਣੇ ਪਤਾ ਲੱਗ ਜਾਵੇ ਵੀ ਖਾਲਸੇ ਦਾ ਉਤਾਰਾ ਹੋ ਗਿਆ। ਕਿਸੇ ਗਰੀਬ ਨੂੰ, ਮਜ਼ਲੂਮ ਨੂੰ ਕੋਈ ਕਿਸੇ ਕਿਸਮ ਦੀ ਕੋਈ ਲੋੜ ਹੋਵੇ, ਕੋਈ ਦੁੱਖ ਦਰਦ ਹੋਵੇ ਤਾਂ ਉਹ ਆਣ ਕਰਕੇ ਦੱਸ ਸਕਦਾ, ਉਹਦਾ ਹੱਲ ਹੋਵੇਗਾ। ਮਹਾਰਾਜ ਜਦੋਂ ਇਸ ਟੋਕਾ ਸਾਹਿਬ ਨਗਰ ਤੋਂ ਚੱਲਣ ਲੱਗੇ ਤਾਂ ਕਵੀ ਜੀ ਕਹਿੰਦੇ ਬੜੀ ਉੱਚੀ ਆਵਾਜ਼ ਦੇ ਵਿੱਚ ਧੌਂਸਿਆਂ ਨਗਾਰਿਆਂ ਦੇ ਉੱਤੇ ਚੋਟਾਂ ਵੱਜੀਆਂ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਘੋੜੇ 'ਤੇ ਸਵਾਰ ਹੋ ਕੇ ਚੱਲਣ ਦੀ ਤਿਆਰੀ ਕਰ ਲਈ। ਸੈਨਾ ਤਿਆਰ ਅਰੂੜ ਹੈ ਤਰ ਸ਼ਸਤਰ ਦੁਧਾਰਾ। ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਪਾ ਕਰਕੇ ਜਿੰਨੀ ਫੌਜ ਸੀ ਨਾ ਸਾਰੀ ਸਿੱਖ ਸਰਦਾਰਾਂ ਦੀ, ਉਹ ਵੀ ਆਪੋ ਆਪਣੇ ਜਾਨਵਰਾਂ ਦੇ ਉੱਤੇ ਕਾਠੀਆਂ ਪਾਲੀਆਂ, ਘੋੜਿਆਂ 'ਤੇ ਸਵਾਰੀਆਂ ਕਰ ਲਈਆਂ ਅਤੇ ਦੋ ਧਾਰੇ ਸ਼ਸਤਰ, ਖੰਡੇ ਅਤੇ ਹੋਰ ਤਲਵਾਰਾਂ। ਇੱਕ ਸਿੰਘ ਨੇ ਦੋ ਦੋ ਸ਼ਸਤਰ, ਜਿੱਥੇ ਕਿਰਪਾਨ ਤਲਵਾਰ ਪਹਿਨਣੀ, ਨਾਲ ਹੱਥ 'ਚ ਬਰਛਾ ਰੱਖਣਾ, ਤੀਰਾਂ ਦੇ ਪੱਥੇ, ਕਮਾਨ, ਤੀਰ ਕਮਾਨ, ਜਿੰਨੇ ਵੀ ਸਾਰੇ ਸ਼ਸਤਰ ਸੀ ਉਹ ਆਪਣੇ ਤਨ ਦੇ ਨਾਲ ਸਾਰੇ ਸਿੰਘਾਂ ਨੇ ਸਜਾ ਲਏ ਅਤੇ ਤਿਆਰੀ ਕਰ ਲਈ। ਹਰ ਹਰ ਕੰਪ ਹੈ ਗ੍ਰਾਮ ਪੁਰ ਸੁਣ ਮਾਰ ਬੁਕਾਰਾ। ਜਦੋਂ ਉੱਚੀ ਉੱਚੀ ਆਵਾਜ਼ ਦੇ ਵਿੱਚ ਸਿੰਘਾਂ ਨੇ ਜਕਾਰੇ ਛੱਡੇ ਨਾ ਟੋਕਾ ਸਾਹਿਬ ਸਥਾਨ ਤੋਂ ਤੁਰ ਲੰਘਿਆ ਅਤੇ ਧੌਂਸਿਆਂ ਨਗਾਰਿਆਂ ਦੀਆਂ ਵੱਡੀਆਂ ਆਵਾਜ਼ਾਂ ਨੇ ਸਾਰਾ ਨਗਰ ਧਰਤੀ ਕੰਬਣ ਲਾ ਦਿੱਤੀ। ਇਉਂ ਜਾਪੇ ਜਿਵੇਂ ਕਿਤੇ ਭੁਚਾਲ ਖਾ ਗਿਆ ਹੁੰਦਾ ਇਸ ਇਲਾਕੇ ਦੇ ਵਿੱਚ। ਸਿੰਘਾਂ ਦੀ ਉੱਚੀ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਜਿਹੜੇ ਜਕਾਰੇ ਸੀ ਉਹਨਾਂ ਨੇ ਕਾਸ਼ ਗੂੰਜਣ ਲਾ ਦਿੱਤਾ। ਘੋੜਿਆਂ ਨੇ, ਜਿਹੜੇ ਪਥਰੀਲਾ ਇਲਾਕਾ ਸੀ, ਆਪਣੇ ਪੌੜਾਂ ਦੇ ਨਾਲ ਅਸਮਾਨ ਦੇ ਕੰਨ ਬੋਲੇ ਕਰ ਦਿੱਤੇ। ਪਰ ਹੈ ਧੂਮ ਦਲ ਚੱਲਣ ਕੀ ਮਿਲਵਤ ਸਿਰਦਾਰਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਫੌਜ ਲੈ ਕਰਕੇ ਟੋਕਾ ਸਾਹਿਬ ਤੋਂ ਚੱਲੇ, ਸ਼੍ਰੀ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਏ ਤਾਂ ਬੜੀ ਜ਼ਿਆਦਾ ਘੋੜਿਆਂ ਦੇ ਪੌੜਾਂ ਦੇ ਨਾਲ ਉੱਡੀ ਹੋਈ ਧੂੜ ਜਿਹੜੀ ਉਹਨੇ ਸੂਰਜ ਨੂੰ ਆਪਣੀ ਬੁੱਕਲ ਦੇ ਵਿੱਚ ਹੀ ਲੈ ਲਿਆ। ਸਮਾਨ ਤੱਕ ਧੂੜ ਛਾ ਗਈ ਔਰ ਅਸਮਾਨ ਤੱਕ ਹੀ ਵਾਂਝਾ ਗੂੰਜਦੀਆਂ ਨੇ ਘੋੜਿਆਂ ਦੀਆਂ, ਪੌੜਾਂ ਦੀਆਂ, ਨਗਾਰਿਆਂ ਦੀਆਂ। ਭੇਟ ਦੇਤ ਬਹੁ ਭਾਂਤ ਕੀ ਮੁਖ ਬਿਨਾ ਬਖਾਨੇ। ਜਦੋਂ ਇਸ ਤਰ੍ਹਾਂ ਪੂਰਾ ਜੰਗੀ ਜਾਹੋ ਜਲਾਲ ਗੁਰੂ ਕੀਆਂ ਫੌਜਾਂ ਦਾ ਵੇਖਦੇ ਆ ਨਾ ਇਲਾਕੇ ਦੇ ਲੋਕ, ਅਤੇ ਉਹ ਡਰਦੇ ਮਾਰੇ ਹੋਏ ਵੀ ਅੱਗੇ ਆਣ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ, ਮਹਾਰਾਜ ਸਾਡੀ ਰੱਖਿਆ ਕਰੋ, ਸਾਡੇ 'ਤੇ ਕਿਰਪਾ ਕਰੋ, ਮਹਾਰਾਜ ਤੁਹਾਡੇ ਆਸਰੇ ਹੀ ਹੈ। ਆਣ ਆਣ ਕੇ ਨਗਰ ਦੇ ਜਿਹੜੇ ਮੁਖੀਏ ਲੋਕ ਸੀ ਉਹ ਮਹਾਰਾਜ ਦੇ ਚਰਨਾਂ 'ਚ ਭੇਟਾ ਵੀ ਅਰਪਣ ਕਰਦੇ, ਬੇਨਤੀਆਂ ਵੀ ਕਰਦੇ ਨੇ, ਮਹਾਰਾਜ ਸਾਡਾ ਭਲਾ ਕਰਿਓ, ਤਨ ਕਰਕੇ ਮਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਰੱਖਿਆ ਕਰਿਓ। ਅਭੈ ਦਾਨ ਤੇ ਦੇਤ ਪ੍ਰਭ ਨਹਿ ਚਿੰਤਾ ਠਨ। ਇਹਨਾਂ ਦੇ ਚਿਹਰਿਆਂ ਦੇ ਉੱਡੇ ਹੋਏ ਰੰਗ ਵੇਖ ਕਰਕੇ ਨਾ ਮਹਾਰਾਜ ਇਹਨਾਂ ਨੂੰ ਥਾਪੜਾ ਦਿੰਦੇ ਹੈ, ਕਹਿੰਦੇ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਸੂਰਬੀਰਾਂ ਬਹਾਦਰਾਂ ਦੀ ਤਰ੍ਹਾਂ, ਯੋਧਿਆਂ ਦੀ ਤਰ੍ਹਾਂ ਬਤੀਤ ਕਰਿਓ, ਨਿਰਭੈ ਹੋ ਕਰਕੇ ਵਿਚਰੋ, ਅਕਾਲ ਦੀ ਪੂਜਾ ਕਰੋ, ਪਰਮੇਸ਼ੁਰ ਦੇ ਨਾਲ ਚਰਨਾਂ ਨਾਲ ਜੁੜੋ, ਕਿਸੇ ਐਵੇਂ ਦੰਭੀ ਪਖੰਡੀ, ਕਿਸੇ ਦੇਹ ਧਾਰੀ, ਕਿਸੇ ਬੰਦੇ ਦੀ ਕੋਈ ਆਸ ਨਾ ਰੱਖੋ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ੁਰ 'ਤੇ ਨਿਸ਼ਚਾ ਰੱਖੀਏ।
ਸੋ ਸਾਰਿਆਂ ਨੂੰ ਨਿਰਭੈਤਾ ਹੋਣ ਦਾ ਮਹਾਰਾਜ ਸੱਚੇ ਪਾਤਸ਼ਾਹ ਦਾਨ ਬਖਸ਼ਿਸ਼ ਕਰਦੇ ਹਨ। ਦਦੀ ਦੁਗਦ ਬਹੁ ਦੇ ਮਿਲੈ ਸ਼੍ਰੀ ਪ੍ਰਭ ਮੁਖ ਦੇਖੈ। ਇਹ ਖਾਲਸਾ ਜੀ ਸਮੇਂ ਤੋਂ ਪਹਿਲਾਂ ਨਾ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਅਸੀਂ ਜ਼ਿਆਦਾ ਮਾਡਰਨ ਜੇ ਹੋ ਗਏ, ਗੁਰੂ ਘਰ ਦੇ ਵਿੱਚ ਪਟਾਵਾਂ ਹੱਥ 'ਚ ਲੈ ਕੇ ਆਉਣੀਆਂ ਉਹ ਭਾਰ ਜਿਹਾ ਹੀ ਲੱਗਦਾ। ਪਹਿਲਾਂ ਕਿਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਕਿਸੇ ਸਿੱਖ ਦੇ ਘਰ ਵਿੱਚ ਹੋਣਾ, ਮਾਈਆਂ ਬੀਬੀਆਂ ਹੱਥਾਂ ਦੇ ਵਿੱਚ ਭੋਜਨ ਪਦਾਰਥ ਜਿਹੜੇ ਭਾਵੇਂ ਸੁੱਕੀਆਂ ਰਸਦਾਂ, ਆਟਾ, ਘਿਓ, ਚੌਲ ਆਦਿਕ, ਕਣਕ, ਇਹੋ ਜਿਹੀਆਂ ਚੀਜ਼ਾਂ ਲੈ ਕਰਕੇ ਮਹਾਰਾਜ ਦੇ ਚਰਨਾਂ 'ਚ ਭੇਟਾ ਹਾਜ਼ਰ ਕਰਨੀਆਂ। ਸੋ ਇਹ ਸਮੇਂ ਦੇ ਨਾਲ ਇਹ ਸਾਡੇ ਕੋਲੋਂ ਸਾਰਾ ਕੁਝ ਭਾਵੇਂ ਦੂਰ ਹੀ ਹੋ ਗਿਆ, ਪਰ ਉਸ ਵਕਤ ਵੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਟੋਕਾ ਸਾਹਿਬ ਤੋਂ ਚੱਲੇ ਤਾਂ ਕਵੀ ਜੀ ਕਹਿੰਦੇ ਜਿਹੜੇ ਉਹ ਇਲਾਕੇ ਦੇ ਸਰਦਾਰ ਲੋਕ, ਮੁਖੀਏ ਲੋਕ ਸੀ ਨਾ, ਉਹ ਆਪਣੇ ਨਗਰ ਦੇ ਲੋਕਾਂ ਨੂੰ ਨਾਲ ਲੈ ਕਰਕੇ ਆਪਣੇ ਹੱਥਾਂ ਦੇ ਵਿੱਚ ਕਿਸੇ ਨੇ ਦੁੱਧ ਭੇਟਾ ਕੀਤਾ ਮਹਾਰਾਜ ਦੇ ਛਕਣ ਵਾਸਤੇ, ਕਿਸੇ ਨੇ ਚੌਲ, ਕਿਸੇ ਨੇ ਆਟਾ, ਜੋ ਜੋ ਵੀ ਕਿਸੇ ਕੋਲ ਸਰਦਾ ਬਣਦਾ ਸੀ ਨਾ, ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਭੇਟਾ ਕੀਤਾ। ਰਘੁਬਰ ਤਾਨ ਸ਼੍ਰੀ ਕ੍ਰਿਸ਼ਨ ਇਹ ਮਤਵੰਤ ਪਰਿਖ। ਇਹ ਜਿਹੜੇ ਹਿੰਦੂ ਧਰਮ ਨੂੰ ਮੰਨਣ ਵਾਲੇ ਸੀ ਨਾ ਵੀਰ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੇ, ਭੇਟਾਵਾਂ ਆਪਣ ਕਰਦੇ ਹੈ, ਅਤੇ ਕਵੀ ਜੀ ਕਹਿੰਦੇ ਉਹ ਮਨ 'ਚ ਭਾਵਨਾ ਇਉਂ ਰੱਖਦੇ ਹੈ, ਇਉਂ ਦਰਸ਼ਨ ਕਰਕੇ ਨਿਹਾਲ ਹੁੰਦੇ ਜਿਵੇਂ ਅਸੀਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ, ਸ਼੍ਰੀ ਰਾਮ ਚੰਦਰ ਜੀ ਦੇ ਦਰਸ਼ਨ ਕਰ ਲਏ। ਕੌਣ ਲਖ ਹੈ ਸਫਲਤਾ ਹੀਰ ਕੈ ਲੈ ਲਾਭ ਸੁਨੈਨਾ। ਕਿਸੇ ਕੋਈ ਧਰਮ ਦਾ, ਕੋਈ ਮਜ਼ਹਬ ਦਾ ਜਿਹੜਾ ਸੱਚਾ ਸੁੱਚਾ ਸੀ ਨਾ ਇਨਸਾਨ, ਉਹ ਤਾਂ ਚਾਹੁੰਦਾ ਸੀ ਕਿ ਮੇਰੇ ਤਾਂ ਸਤਿਗੁਰਾਂ ਦੇ ਦਰਸ਼ਨ ਕਰਨ ਨਾਲ ਮੇਰੇ ਨੇਤਰ ਹੀ ਸਫਲੇ ਹੋ ਗਏ, ਮੈਨੂੰ ਇਹਨਾਂ ਦੇ ਵਿੱਚੋਂ ਹੀ ਭਗਵਾਨ ਜੀ ਨਜ਼ਰ ਆਏ, ਮੈਨੂੰ ਇਹਨਾਂ 'ਚੋਂ ਖੁਦਾ ਅੱਲਾ ਤਾਲਾ ਨਜ਼ਰ ਆਉਂਦਾ ਹੈ। ਸਾਰੇ ਆਪਣੇ ਨੇਤਰਾਂ ਨੂੰ ਸਫਲਾ ਕਰਦੇ, ਭਾਵੇਂ ਕੋਈ ਕਿਸੇ ਵੀ ਜਾਤੀ ਪਾਤੀ ਵਰਨ ਧਰਮ ਦਾ ਹੋਵੇ। ਜਾਨ ਸਕੇਲ ਕੈ ਸੌਂਦ ਰਜ ਰਚ ਵਿਦ ਸੁਖ ਦੈਨਾ। ਜਿਹੜੇ ਸਿਆਣੇ ਲੋਕ ਸੀ ਉਹ ਤਾਂ ਨਾ ਮਹਾਰਾਜ ਦੀ ਵਡਿਆਈ ਸੋਭਾ ਇਉਂ ਕਰਦੇ ਹੈ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਸੱਚੇ ਪਾਤਸ਼ਾਹ ਨੇ ਸਾਰੀ ਧਰਤੀ ਆਕਾਸ਼ ਦੀ ਸੁੰਦਰਤਾਈ ਨੂੰ ਕੱਤਰ ਕਰਕੇ, ਸਕੇਲ ਕੇ ਉਹਨੂੰ ਇਕੱਠਿਆਂ ਕਰਕੇ ਨਾ, ਅਤੇ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦਾ ਸੋਹਣਾ ਸੁੰਦਰ ਸਰੂਪ ਤਿਆਰ ਕੀਤਾ। ਇਹਨਾਂ ਦੇ ਵਿੱਚੋਂ ਕੋਈ ਕਿਹੜੀ ਭਾਵਨਾ ਰੱਖ ਕਰਕੇ, ਜੇ ਉਹ ਜੀ ਕੋਈ ਸ਼ਰਧਾ ਰੱਖ ਕੇ, ਭਾਵਨਾ ਰੱਖ ਕੇ ਮਹਾਰਾਜ ਦੇ ਚਰਨਾਂ 'ਚ ਆਉਂਦਾ ਨਾ, ਤਾਂ ਸੱਚੇ ਪਾਤਸ਼ਾਹ ਉਹਦੀ ਭਾਵਨਾ ਪੂਰੀ ਕਰਦੇ ਹੈ। ਕੋਈ ਕ੍ਰਿਸ਼ਨ ਜੀ ਦਾ ਰੂਪ ਸਮਝ ਕੇ ਦਰਸ਼ਨ ਕਰਦਾ ਸੀ, ਕੋਈ ਰਾਮ ਚੰਦਰ ਜੀ ਦਾ ਰੂਪ ਸਮਝ ਕੇ ਦਰਸ਼ਨ ਕਰਦਾ ਸੀ। ਇਉਂ ਜਿਹੜੇ ਜਿਹੜੇ ਵਰਨਾ ਧਰਮਾਂ ਮਜ਼ਹਬਾਂ ਦੇ ਲੋਕ ਸਨ, ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ ਸਨ। ਇੱਕ ਰਾਣੀ ਕੋ ਰਾਏਪੁਰ ਗ੍ਰਮ ਹੈ ਸੋ ਨਾਮੋ। ਕਵੀ ਜੀ ਕਹਿੰਦੇ ਜਦੋਂ ਮਹਾਰਾਜ ਟੋਕਾ ਸਾਹਿਬ ਵਾਲੇ ਸਥਾਨ ਤੋਂ ਚੱਲੇ, ਨਾਣ ਇਲਾਕੇ ਤੋਂ ਮਹਾਰਾਜ ਤੁਰੇ ਨਾ, ਅਤੇ ਰਸਤੇ ਦੇ ਉੱਤੇ ਸਫ਼ਰ ਤੈਅ ਕਰਦਿਆਂ ਕਰਦਿਆਂ ਇੱਕ ਰਾਏਪੁਰ ਨਗਰ ਆਇਆ। ਰਾਏਪੁਰ ਨਗਰ ਦੀ ਜਿਹੜੇ ਉਹ ਰਾਣੀ ਸੀ, ਉਹ ਇਲਾਕੇ ਦੇ ਵਿੱਚ ਉਹਦਾ ਰਾਜ ਚੱਲਦਾ ਸੀ, ਉਹਦਾ ਸਿੱਕਾ ਚੱਲਦਾ ਸੀ ਉਸ ਵਕਤ। ਉਹਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਆਉਣ ਦੀ ਖਬਰ ਸੁਣੀ ਵੀ ਕਲਗੀਧਰ ਦਸ਼ਮੇਸ਼ ਪਿਤਾ ਬੜੇ ਪਰਉਪਕਾਰੀ ਨੇ, ਉਹ ਇਸ ਪਾਸੇ ਨੂੰ ਚੱਲ ਕਰਕੇ ਆ ਰਹੇ ਨੇ, ਜੀਵਾਂ ਦੀ ਭਾਵਨਾ ਵੇਖ ਕਰਕੇ ਸੰਗਤਾਂ ਨੂੰ ਦਰਸ਼ਨ ਕਰਕੇ ਨਿਹਾਲ ਕਰਦੇ ਹੈ।
ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਭਾਵਨਾ ਉਹਨੇ ਆਪਣੇ ਕੰਨਾਂ ਦੇ ਨਾਲ ਗੁਰੂ ਕਾ ਜਸ ਸੁਣਿਆ ਹੈ। ਕਰਤ ਰਾਜ ਰਾਣੀ ਤਹਾਂ ਸੁਤ ਜਿਸ ਅਬਰੰਮ। ਕਵੀ ਜੀ ਕਹਿੰਦੇ ਜਿਹੜੇ ਰਾਏਪੁਰ ਇਲਾਕੇ ਦੀ ਰਾਣੀ ਸੀ ਨਾ, ਉਸ ਨਗਰ ਦੀ ਰਾਣੀ, ਉਹ ਉਹਦਾ ਹੀ ਰਾਜ ਭਾਗ ਉੱਥੇ ਚੱਲਦਾ ਸੀ ਅਤੇ ਉਹਦਾ ਪੁੱਤਰ ਬੜਾ ਅਜੇ ਭਾਵੇਂ ਛੋਟੀ ਉਮਰ 'ਚ ਪਰ ਬੜਾ ਸੋਹਣਾ ਸੀ। ਉਹਦੇ ਚਿਹਰੇ 'ਤੇ ਬੜਾ ਨੂਰ ਸੀ, ਬੜਾ ਸੁੰਦਰ ਚਿਹਰੇ ਵਾਲਾ, ਸੋਹਣਾ ਸੁੰਦਰ ਸਰੀਰ, ਛੋਟੀ ਜਿਹੀ ਉਮਰ ਦੇ ਵਿੱਚ ਬੜਾ ਪਿਆਰਾ ਬਾਲਕ ਸੀ ਉਹ। ਆਨੰਦਪੁਰ ਕੇ ਪੰਥ ਮੈਂ ਚੱਲ ਤਿਉ ਨੇ ਰਾਵਾ। ਇਹ ਜਿਹੜਾ ਨਗਰ ਹੈ, ਜਦੋਂ ਨਾਨ ਤੋਂ ਮਹਾਰਾਜ ਚੱਲੇ ਅਤੇ ਕਵੀ ਜੀ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਉਂਦਿਆਂ ਇਹ ਰਾਏਪੁਰ ਵਾਲਾ ਨਗਰ ਰਸਤੇ ਦੇ ਵਿੱਚ ਹੀ ਆਉਂਦਾ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ ਹੀ ਪੈ ਜਾਂਦਾ ਇਹ ਨਗਰ। ਸੁਣ ਸਤਿਗੁਰ ਆਗਮਨ ਕਹੋ ਤਿੰਨ ਮੋਦ ਵਢਾਵਾ। ਜਦੋਂ ਇਸ ਰਾਣੀ ਨੇ ਮਹਾਰਾਜ ਦੀ ਸੋਭਾ ਵਡਿਆਈ ਸੁਣੀ ਅਤੇ ਮਨ 'ਚ ਬੜਾ ਚਾਓ ਪੈਦਾ ਹੋਇਆ, ਕੋਈ ਐਡਾ ਕੋਈ ਮਹਾਂਬਲੀ ਅਵਤਾਰ, ਕੋਈ ਸੂਰਬੀਰ ਅਵਤਾਰ, ਪਰਮੇਸ਼ਰ ਦਾ ਸਰੂਪ, ਭਗਵਾਨ ਦਾ ਰੂਪ ਹੀ ਨਜ਼ਰ ਆਵੇ, ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਬੜੀ ਮਨ ਦੇ ਵਿੱਚ ਸ਼ਰਧਾ ਰੱਖ ਕੇ, ਭਾਵਨਾ ਰੱਖ ਕਰਕੇ ਔਰ ਵੱਡੀ ਕਾਮਨਾ ਰੱਖੀ, ਮਹਾਰਾਜ ਕਿਰਪਾ ਕਰਕੇ ਮੇਰੀ ਝੋਲੀ ਭਰ ਦਿਓ, ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਬਖਸ਼ੋ। ਪੁਰਵਤ ਹੈ ਮਨ ਕਾਮਨਾ ਭਿਖ ਸ਼ਰਧਾ ਧਾਰੀ। ਇਹ ਸੁਣਿਆ ਸੀ ਕਿਸੇ ਪ੍ਰੇਮੀ ਦੇ ਕੋਲੋਂ ਵੀ ਕਲਗੀਧਰ ਮਹਾਰਾਜ ਧਨ ਕਰਕੇ, ਪੈਸਾ ਕਰਕੇ, ਦੌਲਤ ਕਰਕੇ ਨਹੀਂ, ਇਹ ਤਾਂ ਉਹਨਾਂ ਦੀ ਸ਼ਰਧਾ ਪੂਰਦੇ ਹੈ ਜਿਹੜਾ ਕੋਈ ਭਾਵਨਾ ਰੱਖ ਕਰਕੇ ਸਤਿਗੁਰਾਂ ਦੇ ਚਰਨ ਪਰਸੇ, ਕੋਈ ਕਿਤੇ ਵੀ ਬੈਠ ਕੇ ਦਰਸ਼ਨ ਕਰੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਅਤੇ ਮਹਾਰਾਜ ਉਹਦੀ ਝੋਲੀ ਭਰ ਦਿੰਦੇ ਹੈ। ਇਉਂ ਇਹ ਰਾਣੀ ਨੇ ਸਤਿਗੁਰਾਂ ਦੀ ਵਡਿਆਈ ਸੋਭਾ ਸੁਣੀ ਹੈ ਵੀ ਗੋਬਿੰਦ ਭਾਓ ਭਗਤ ਦਾ ਭੁੱਖਾ, ਭਾਵਨਾ ਦੇ ਭੁੱਖੇ ਨੇ ਮੇਰੇ ਪਰਮੇਸ਼ਰ ਜੀ। ਕਰ ਹੈ ਭਾਵ ਸਭ ਰਿੰਦੇ ਕੋ ਦੇ ਸਭ ਸੁੱਖ ਭਾਰੀ। ਜਿਹੜੇ ਭਾਈ ਭਾਵਨਾ ਦੇ ਪੱਕੇ ਹੁੰਦੇ ਹੈ ਨਾ, ਸੋ ਕਈ ਵਾਰ ਵਿਦਵਾਨ ਲੋਕਾਂ ਦੀ ਇਹ ਮਤ ਇਹ ਗੱਲ ਕਹਿੰਦੀ ਹੈ ਵੀ ਗੁਰੂ 'ਤੇ ਭਰੋਸਾ ਰੱਖਣਾ ਜ਼ਰੂਰ ਚਾਹੀਦਾ, ਪਰ ਜਿਹੜਾ ਭਰੋਸਾ ਹੈ ਨਾ ਇਹ ਕਿਤੇ ਨਾ ਕਿਤੇ ਪਿੱਠ ਵਿਖਾਈ ਜਾਂਦਾ, ਪਰ ਜਿਹੜੀ ਭਾਵਨਾ ਹੈ, ਭਾਵਨਾ ਖਾਲਸਾ ਜੀ ਰੱਖਣੀ ਚਾਹੀਦੀ ਹੈ ਗੁਰੂ ਦੇ ਭਾਵਨਾ। ਜੇ ਕਿ ਜਿਸ ਸਿੱਖ ਦੇ ਕੋਲ ਭਾਵਨਾ ਹੈ ਉਹਦੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਰਾ ਕੁਝ ਹੀ ਬਖਸ਼ਿਆ। ਭਰੋਸਾ ਤਾਂ ਇੱਕ ਵਾਰ ਦੋ ਵਾਰ ਕੋਈ ਕਾਰਜ ਰਾਸ ਨਾ ਆਇਆ ਤਾਂ ਭਰੋਸਾ ਕਿਤੇ ਟੁੱਟ ਵੀ ਜਾਵੇਗਾ। ਕਿਸੇ ਦਾ ਪ੍ਰਚਾਰ ਸੁਣ ਕੇ, ਕਿਸੇ ਦੀ ਵਿਚਾਰ ਸੁਣ ਕੇ ਹੋ ਸਕਦਾ ਮਨ ਦੇ ਕੋਈ ਫੁਰਨੇ ਕਿਤੇ ਪਾਸੇ ਆਸੇ ਹੋ ਹੀ ਜਾਣ, ਪਰ ਜਿਹੜੀ ਭਾਵਨਾ ਹੈ ਨਾ, ਭਾਵਨਾ ਜਿੱਥੇ ਬੱਝੀ ਹੁੰਦੀ, ਜੁੜੀ ਹੁੰਦੀ, ਭਾਵਨਾ ਨਹੀਂ ਖਾਲਸਾ ਜੀ ਟੁੱਟਦੀ। ਇਹ ਰਾਣੀ ਨੂੰ ਦੱਸਣ ਵਾਲੇ ਪ੍ਰੇਮੀ ਨੇ ਦੱਸਿਆ ਸੀ ਕਿ ਮਹਾਰਾਜ ਭਾਵਨਾ ਦੇ ਨਾਲ, ਸ਼ਰਧਾ ਨਾਲ ਕੋਈ ਯਾਦ ਕਰੇ ਉਹਨੂੰ ਸਾਰੇ ਸੁੱਖ ਆਨੰਦ ਮਹਾਰਾਜ ਬਖਸ਼ਿਸ਼ ਕਰ ਦਿੰਦੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ ਦੀ ਦਾਤ ਮਹਾਰਾਜ ਕਿਰਪਾ ਕਰਕੇ ਬਖਸ਼ਦੇ ਹਨ। ਇਤਿਹਾਦਕ ਜਸ ਸ਼ਰੌਣ ਸੋਣ ਦਲ ਸੰਗ ਕਨੇਰਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਜ਼ਿਆਦਾ ਜਸ ਆਪਣੇ ਕੰਨਾਂ ਦੇ ਨਾਲ ਸੁਣਿਆ, ਬੜੀ ਜ਼ਿਆਦਾ ਵਡਿਆਈ ਕੰਨਾਂ ਨਾਲ ਸੁਣੀ ਅਤੇ ਨਾਲ ਇਹ ਵੀ ਸੁਣਿਆ ਕਿ ਜਿੱਥੇ ਮਹਾਰਾਜ ਸੰਤ ਸਰੂਪ ਨੇ ਉੱਥੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੇ ਕੋਲ ਵੱਡਾ ਭਾਰੀ ਫੌਜ ਦਾ ਦਲ ਵੀ ਹੈ। ਮਹਾਰਾਜ ਸ਼ਸਤਰਧਾਰੀ ਨੇ, ਸੂਰਮੇ ਸਿੱਖਾਂ ਨੂੰ ਆਪਣੇ ਨਾਲ ਰੱਖਦੇ ਹੈ, ਚੰਗੀ ਜੰਗੀ ਫੌਜ ਹੈ,
ਜੰਗੀ ਰੂਪ ਦੇ ਵਿੱਚ ਵੀ ਮਹਾਰਾਜ ਕਿਰਪਾ ਕਰਕੇ ਦਰਸ਼ਨ ਬਖਸ਼ਦੇ ਕਰਨ। ਹਰ ਹੈ ਦੇਹੇ ਛੇਤ ਰਾਜ ਕੋ ਸਮਰੱਥ ਵਡੇਰਾ। ਸੱਚੇ ਪਾਤਸ਼ਾਹ ਮਹਾਰਾਜ ਜੇ ਚਾਹੁਣ ਨਾ ਤੇ ਕਿਸੇ ਦੇ ਪਾਸੋਂ ਧਰਤੀ ਦਾ ਰਾਜ ਉਹਦੇ ਤੇ ਕਬਜ਼ਾ ਵੀ ਕਰ ਸਕਦੇ ਆ ਤੇ ਕਿਸੇ ਨੂੰ ਬਖਸ਼ ਵੀ ਸਕਦੇ ਹੈ। ਕੋਈ ਲੋਭ ਨਹੀਂ, ਕੋਈ ਲਾਲਸਾ ਨਹੀਂ, ਪਰ ਗਰੀਬਾਂ ਦੀ ਮਜ਼ਲੂਮਾਂ ਦੀ ਰੱਖਿਆ ਕਰਦੇ ਹੈ। ਜਿਹੜੇ ਕੰਗਾਲ ਲੋਕ ਸੀ, ਗਰੀਬ ਲੋਕ, ਉਹਨਾਂ ਨੂੰ ਵੀ ਰਾਜ ਭਾਗ ਬਖਸ਼ਣ ਵਾਲੇ ਨੇ ਸਮਰੱਥ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ। ਨਿਕਸੀ ਬਾਹਰ ਮਗ ਜਹਾਂ ਹੋਏ ਖਰੀ ਅਗਾਰੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਸ ਸੁਣ ਕੇ, ਵਡਿਆਈ ਸੁਣ ਕੇ ਅਤੇ ਗਰੀਬ ਨਿਵਾਜ ਪਾਤਸ਼ਾਹ ਜੀ ਦਾ ਆਉਣਾ ਸੁਣਿਆ ਵੀ ਮਹਾਰਾਜ ਇਸ ਰਸਤੇ ਵਿੱਚ ਦੀ ਲੰਘ ਰਿਹਾ ਹੈ ਅਤੇ ਆਪਣੇ ਨਗਰ ਤੋਂ ਬਾਹਰ ਆਣ ਕੇ, ਆਪਣੇ ਮਹਿਲਾਂ ਤੋਂ ਬਾਹਰ ਆਣ ਕੇ ਰਾਏਪੁਰ ਦੀ ਰਾਣੀ ਉਸ ਰਸਤੇ ਦੇ ਅੱਗੇ ਖੜ੍ਹ ਜਾਣਾ ਕੀਤਾ। ਮਹਾਰਾਜ ਦੇ ਮੈਂ ਦਰਸ਼ਨ ਇੱਥੇ ਖਲੋ ਕੇ ਕਰਾਂਗੀ, ਇੱਥੇ ਮਹਾਰਾਜ ਦੇ ਚਰਨ ਪਰਸਾਂਗੀ। ਕਲਗੀ ਧਾਰ ਆਵਤ ਪਿਖੇ ਹੈ ਕੀ ਅਸਵਾਰੀ। ਜਦੋਂ ਮਹਾਰਾਜ ਦੇ ਦਰਸ਼ਨਾਂ ਦੀ ਤਾਂਘ ਲੈ ਕੇ, ਭਾਵਨਾ ਲੈ ਕੇ ਰਾਏਪੁਰ ਦੀ ਰਾਣੀ ਰਸਤੇ ਦੇ ਵਿੱਚ ਖੜ੍ਹੀ ਅਤੇ ਕੁਝ ਸਮੇਂ ਤੋਂ ਬਾਅਦ ਖਾਲਸਾ ਜੀ ਕਲਗੀਧਰ ਦਸ਼ਮੇਸ਼ ਪਿਤਾ ਆਪਣੀ ਫੌਜ ਦੇ ਨਾਲ ਆ ਰਹੇ ਸਨ। ਸੱਚੇ ਪਾਤਸ਼ਾਹ ਜੀ ਘੋੜੇ ਦੀ ਸਵਾਰੀ ਕੀਤੀ ਹੋਈ ਹੈ, ਸੋਹਣੇ ਸੁੰਦਰ ਸੁੰਦਰ ਸਰੂਪ ਅਤੇ ਆਪਣੇ ਤਨ 'ਤੇ ਸ਼ਸਤਰ ਸਜਾਏ ਹੋਏ ਹਨ। ਗਰੀਬ ਨੀਵ ਕਰ ਜੋਰ ਕਰ ਆਈ ਜਬ ਨੇਰੇ। ਜਦੋਂ ਸਤਿਗੁਰੂ ਮਹਾਰਾਜ ਫੌਜਾਂ ਦੇ ਦਲ ਦੇ ਸਮੇਤ ਚੱਲਦੇ ਚੱਲਦੇ ਰਾਏਪੁਰ ਦੀ ਰਾਣੀ ਦੇ ਨੇੜੇ ਜੇ ਆਏ ਅਤੇ ਰਾਣੀ ਤੋਂ ਤੇਜ ਪ੍ਰਤਾਪ ਸਤਿਗੁਰਾਂ ਦਾ ਆਪਣੇ ਨੇਤਰ ਤਾਂ ਚੁੱਕ ਕਰਕੇ ਮਹਾਰਾਜ ਦੇ ਦਰਸ਼ਨ ਕਰਨ ਦੀ ਸਮਰੱਥਾ ਹੀ ਨਾ ਰਹੀ। ਇੰਨਾ ਪਿਆਰ ਵਿੱਚ ਭਿੱਜੀ, ਇੰਨਾ ਅੰਦਰੋਂ ਦਿਲ ਵਿਰਾਗ ਦੇ ਨਾਲ ਭਰਿਆ, ਆਪਣੀ ਧੌਣ ਨੂੰ ਨੀਵਿਆਂ ਕਰਕੇ, ਦੋਵੇਂ ਹੱਥ ਚੋੜ ਕਰਕੇ ਨੀਵੀਂ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਆਪਣਾ ਸੀਸ ਟਿਕਾ ਦਿੱਤਾ। ਖਰੇ ਭਏ ਪਿਖ ਭਾਵ ਕਉ ਜਨ ਵਸੀ ਵਡੇਰੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਗਰੀਬ ਨਿਵਾਜ ਸਤਿਗੁਰਾਂ ਨੇ ਰਾਏਪੁਰ ਦੀ ਰਾਣੀ ਦੀ ਭਾਵਨਾ ਵੇਖੀ ਨਾ ਅਤੇ ਮਹਾਰਾਜ ਉੱਥੇ ਘੋੜੇ 'ਤੇ ਸਵਾਰ ਹੋਏ, ਆਪਣੀਆਂ ਫੌਜਾਂ ਦੇ ਸਮੇਤ ਰਾਣੀ ਦੀ ਭਾਵਨਾ ਦੇ ਵਸੀਕਾਰ ਹੋਏ, ਮਹਾਰਾਜ ਸੱਚੇ ਪਾਤਸ਼ਾਹ ਆਪਣੀਆਂ ਫੌਜਾਂ ਨੂੰ ਨਾਲ ਲੈ ਕਰਕੇ ਖਲੋਣਾ ਕੀਤਾ। ਵਿੱਚ ਰਕਾਬ ਕੇ ਪਗ ਕਮਲ ਸਿਰ ਤਾਹੇ ਟਿਕਾਵਾ। ਤੇ ਕਵੀ ਜੀ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਘੋੜੇ 'ਤੇ ਸਵਾਰ ਸਨ ਅਤੇ ਜਿਹੜੇ ਚਰਨ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਉਹ ਘੋੜੇ ਦੀਆਂ ਰਕਾਬਾਂ ਦੇ ਵਿੱਚ ਸੁਭਾਇਮਾਨ ਨੇ ਅਤੇ ਰਾਏਪੁਰ ਦੀ ਰਾਣੀ ਨੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਤੇ ਆਪਣਾ ਸੀਸ ਰੱਖ ਦਿੱਤਾ। ਹੱਥਣ ਸਾਥ ਸਪਰਸ਼ ਕਰ ਦ੍ਰਿਗ ਮੁਖ ਪਰ ਲਾਵਾ। ਆਪਣੇ ਹੱਥਾਂ ਦੇ ਨਾਲ ਸਤਿਗੁਰਾਂ ਦੇ ਦੋਵੇਂ ਜਿਹੜੇ ਚਰਨ ਸੀ ਨਾ ਉਹਨਾਂ ਨੂੰ ਹੱਥਾਂ ਦੇ ਨਾਲ ਹੀ ਜਿਹੜੀ ਮਿੱਟੀ ਧੂੜ ਉੱਪਰ ਪਈ ਸੀ ਉਹਨੂੰ ਸਾਫ਼ ਕਰਕੇ ਔਰ ਉਹ ਜਿਹੜੇ ਚਰਨਾਂ ਦੀ ਧੂੜ ਸੀ ਉਹਨੂੰ ਆਪਣੇ ਮੁੱਖ 'ਤੇ ਲਾਇਆ, ਆਪਣੇ ਮਸਤਕ 'ਤੇ ਲਾਇਆ, ਆਪਣੇ ਨੇਤਰਾਂ 'ਤੇ ਲਾਇਆ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਹੋਈ, ਗਰੀਬ ਨਿਵਾਜ ਨੇਤਰ ਸਫਲੇ ਹੋ ਗਏ, ਸੱਚੇ ਪਾਤਸ਼ਾਹ ਮਸਤਕ ਸੁਹਾਵਣਾ ਬਣ ਗਿਆ ਜਿਹੜਾ ਮਸਤਕ ਤੁਹਾਡੇ ਚਰਨਾਂ 'ਤੇ ਢਹਿ ਪਿਆ।
ਅੰਦਰ ਜਿਹੜੀ ਭਾਵਨਾ ਸੀ ਉਹ ਬਹੁਤ ਵੱਡੀਆਂ ਛੱਲਾਂ ਦੇ ਸਹਿਤ ਵਹਿ ਰਹੀ ਹੈ, ਭਾਵਨਾ ਦਾ ਵਹਿ। ਮੈਂ ਸੇਵਕਣੀ ਹੇ ਪ੍ਰਭੋ ਨਿਜ ਕਰੁਣਾ ਕੀਜੈ। ਦੋਵੇਂ ਗੱਤ ਜੋੜ ਕਰਕੇ ਰਾਏਪੁਰ ਦੀ ਰਾਣੀ ਕਹਿਣ ਲੱਗੀ, ਮਹਾਰਾਜ ਮੈਂ ਸੁਣਿਆ ਸੱਚੇ ਪਾਤਸ਼ਾਹ ਤੁਸੀਂ ਆਪਣੇ ਸੇਵਕਾਂ ਦੀ ਭਾਵਨਾ ਦੇ ਵਸੀਕਾਰ ਹੋਏ, ਆਪਣੇ ਸੇਵਕਾਂ ਦੀਆਂ ਮਨੋ ਭਾਵਨਾਵਾਂ ਪੂਰੀਆਂ ਕਰਦੇ ਹੋ। ਮਹਾਰਾਜ ਮੈਂ ਗਰੀਬਨੀ ਜੀ ਆਪ ਜੀ ਦੇ ਚਰਨਾਂ 'ਚ ਅਰਜੋਈ ਕਰਦੀ ਹਾਂ, ਬੇਨਤੀ ਕਰਦੀ ਹਾਂ, ਮੈਂ ਵੀ ਤੁਹਾਡੀ ਮਹਾਰਾਜ ਨਿਮਾਣੀ ਜੀ ਸੇਵਕਣੀ ਹਾਂ, ਅਤੇ ਕਿਰਪਾ ਕਰ ਦਿਓ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਭਾਵਨਾ ਵੀ ਪੂਰੀ ਕਰ ਦਿਓ। ਉੱਤਰ ਲਗਾਵੋ ਸਿਵਰ ਨਿਜ ਮਮ ਭਾਵ ਪੁਰੀਜ। ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ, ਹੁਣ ਆਪ ਜੀ ਚੱਲ ਕਰਕੇ ਇੱਧਰ ਦੀ ਆ ਰਹੇ ਹੋ ਅਤੇ ਮੇਰੇ ਨਗਰ ਨੂੰ ਪਵਿੱਤਰ ਕਰ ਦਿਓ। ਮਹਾਰਾਜ ਇੱਥੇ ਮੇਰੀ ਭਾਵਨਾ ਹੈ ਵੀ ਆਪ ਜੀ ਪੜਾ ਕਰੋ, ਕੁਝ ਸਮਾਂ ਇੱਥੇ ਉਤਾਰਾ ਕਰੋ, ਅਸੀਂ ਕਲਯੁਗੀ ਜੀਵ ਤੁਹਾਡੀ ਸੇਵਾ ਕਰਕੇ ਸਾਡਾ ਮਹਾਰਾਜ ਜੀਵਨ ਸਫਲ ਹੋ ਜਾਵੇ। ਹੇ ਦਇਆ ਨਿਧਾਨ, ਹੇ ਕਿਰਪਾਲੂ, ਹੇ ਮੇਰੇ ਪਾਤਸ਼ਾਹ, ਕਿਰਪਾ ਕਰੋ ਮੇਰੇ ਮਨ ਦੀ ਭਾਵਨਾ ਸੱਚੇ ਪਾਤਸ਼ਾਹ ਪੂਰੀ ਕਰ ਦਿਓ। ਜਥਾ ਸ਼ਕਤ ਸੇਵਾ ਕਰਹੋ ਸ਼ਰਧਾ ਔਰ ਮੇਰੇ। ਮਹਾਰਾਜ ਸਾਡੇ ਕੋਲ ਹੈ ਕੀ ਹੈ, ਇਹ ਸਾਰਾ ਕੁਝ ਤੁਹਾਡਾ ਹੀ ਦਿੱਤਾ ਹੋਇਆ, ਤੁਹਾਡੀ ਬਖਸ਼ਿਸ਼ ਹੈ। ਮੇਰੇ ਮਨ ਦੇ ਵਿੱਚ ਮੇਰੇ ਸਾਹਿਬ ਚਾਓ ਹੈ, ਭਾਵਨਾ ਹੈ, ਆਪ ਜੀ ਦੇ ਚਰਨਾਂ ਦੀ ਮੁੱਠੀ ਚਾਪੀ ਕਰੀਏ, ਆਪ ਜੀ ਦੀ ਸੇਵਾ ਕਰ ਸਕੀਏ। ਮਹਾਰਾਜ ਕਿਰਪਾ ਕਰਕੇ ਮੇਰੀ ਇਹ ਭਾਵਨਾ ਹੈ, ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦੀ ਹਾਂ ਜਥਾ ਸ਼ਕਤ ਜਿੰਨੀ ਕੁ ਆਪ ਜੀ ਨੇ ਮੈਨੂੰ ਸਮਰੱਥਾ ਬਖਸ਼ੀ। ਕਦਮ ਪਦਮ ਨਿਜ ਸਦਮ ਮਹਿ ਫੇਰੋ ਮੁਖ ਹੇਰੇ। ਮਹਾਰਾਜ ਕਿਰਪਾ ਕਰਕੇ ਮੇਰੇ ਘਰ ਦੇ ਵਿੱਚ ਆਪਣੇ ਪਾਵਨ ਚਰਨ ਪਾ ਕਰਕੇ ਮਹਾਰਾਜ ਆਪਣੇ ਦਰਸ਼ਨ ਬਖਸ਼ ਕੇ ਮੈਨੂੰ ਨਿਹਾਲ ਕਰ ਦਿਓ। ਮੇਰੀ ਭਾਵਨਾ ਇਹ ਹੈ ਮਹਾਰਾਜ ਗਰੀਬਨੀ ਦੀ, ਇਹ ਭਾਵਨਾ ਸੱਚੇ ਪਾਤਸ਼ਾਹ ਪੂਰੀ ਕਰ ਦਿਓ। ਨਿਸਾ ਬਸੋ ਸੁਤ ਅਲਪ ਬੈ ਤੁਮ ਚਰਨੀ ਲਾਵੋ। ਮਹਾਰਾਜ ਇੱਕ ਰਾਤ ਇੱਥੇ ਠਹਿਰ ਜਾਵੋ, ਮੈਂ ਆਪ ਜੀ ਦੀ ਸੇਵਾ ਕਰਾਂ, ਉਹਦੇ ਫਲ ਦੇ ਵਿੱਚੋਂ ਮਹਾਰਾਜ ਮੈਂ ਤੁਹਾਡੇ ਤੋਂ ਇੱਕ ਅਨਮੁੱਲੀ ਜੀ ਭੇਟਾ ਮੰਗਾਂਗੀ, ਅਨਮੁੱਲੀ ਜੀ ਦਾਤ ਮੰਗਾਂਗੀ। ਮਹਾਰਾਜ ਇੱਕ ਰਾਤ ਰਹੋ, ਮੈਂ ਆਪ ਜੀ ਦੇ ਚਰਨਾਂ ਦੀ ਸੇਵਾ ਕਰਾਂ, ਅਤੇ ਮੇਰਾ ਪੁੱਤਰ ਅਜੇ ਛੋਟਾ ਜਿਹਾ ਹੈ ਅਤੇ ਮੈਂ ਆਪ ਜੀ ਦੇ ਚਰਨੀ ਉਹਨੂੰ ਪਵਾਉਣਾ ਚਾਹੁੰਦੀ ਹਾਂ ਕਿ ਮਹਾਰਾਜ ਕਿਰਪਾ ਕਰਿਓ ਮੇਰੇ ਪੁੱਤਰ ਨੂੰ ਆਪਣੇ ਚਰਨੀ ਲਾ ਲਓ। ਇਹ ਮੇਰੇ ਮਨ ਦੀ ਤਮੰਨਾ ਹੈ, ਇਹਦੇ ਵਿੱਚ ਵਜੋਂ ਮੈਂ ਆਪ ਜੀ ਦੀ ਸਾਰੀ ਰਾਤ ਸੇਵਾ ਕਰਾਂ, ਦਰਸ਼ਨ ਕਰਾਂ, ਔਰ ਤੁਸੀਂ ਮੇਰੇ 'ਤੇ ਕਿਰਪਾ ਕਰ ਦਿਓ, ਜਦੋਂ ਮੈਨੂੰ ਫਲ ਦੇਣ ਲੱਗੇ ਨਾ ਦਇਆ ਕਰਿਓ, ਮੇਰੇ ਪੁੱਤਰ ਨੂੰ ਆਪਣੇ ਚਰਨੀ ਲਾ ਲਿਓ। ਚਲ ਹੈ ਬੰਸ ਨਿਜ ਜਗਤ ਮਹਿ ਸੁਖ ਜੁਤ ਬਰ ਪਾਵੋ। ਮਹਾਰਾਜ ਕਿਰਪਾ ਕਰੋ ਜਦੋਂ ਮੇਰਾ ਪੁੱਤਰ ਤੁਹਾਡੇ ਚਰਨੀ ਲੱਗੇ, ਤੁਹਾਡੇ ਚਰਨਾਂ 'ਤੇ ਸੀਸ ਰੱਖੇ ਅਤੇ ਮੈਨੂੰ ਮੇਰੇ ਪੁੱਤਰ ਨੂੰ ਵਰ ਦੇ ਦਿਓ ਕਿ ਮਹਾਰਾਜ ਮੇਰੀ ਅੱਗੇ ਬੰਸ ਅੰਸ਼ ਬੰਸ਼ ਵਧੇ ਔਰ ਉਹ ਤੁਹਾਡੇ ਘਰ ਦੇ ਨਾਲ ਹੀ ਜੁੜੀ ਰਹੇ। ਖਾਲਸਾ ਜੀ, ਇਸ ਗੁਰ ਇਤਿਹਾਸ ਦੇ ਵਿੱਚੋਂ, ਇਹਨਾਂ ਬਚਨਾਂ ਦੇ ਵਿੱਚੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਅੱਜ ਅਸੀਂ ਬੱਚੇ ਆਪਣੇ ਹਰ ਕੋਈ ਮਾਤਾ ਪਿਤਾ ਚਾਹੁੰਦਾ ਤਕੜੇ ਤੋਂ ਤਕੜੇ ਸਕੂਲਾਂ 'ਚ ਪਾਉਣੇ, ਕੋਈ ਸਕੂਲਾਂ ਦਾ ਸੰਸਕਾਰ, ਕੋਈ ਸਕੂਲਾਂ ਦੀ ਪੜ੍ਹਾਈ ਲਿਖਾਈ, ਉੱਥੇ ਕੀ ਪੜ੍ਹਾਇਆ ਲਿਖਾਇਆ ਜਾਂਦਾ ਇਹ ਵੇਖਿਆ ਨਹੀਂ ਜਾਂਦਾ। ਪਰ ਸਕੂਲ ਦੀ ਪੜ੍ਹਾਈ ਅਤੇ ਵਿੱਦਿਆ ਜ਼ਰੂਰੀ ਚਾਹੀਦੀ ਹੈ, ਪਰ ਆਹ ਜਿਹੜੀ ਦਇਆ ਹੈ ਨਾ ਗੁਰੂ ਘਰ ਤੋਂ,
ਇਹ ਵੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ ਸਾਨੂੰ ਲੈਣੀ ਚਾਹੀਦੀ। ਮਹਾਰਾਜ ਸਾਡੇ ਬੱਚੇ ਸਾਡੇ ਪਰਿਵਾਰ ਇਹਨੂੰ ਆਪਣੇ ਚਰਨੀ ਲਾ ਲਓ। ਇਹ ਰਾਏਪੁਰ ਦੀ ਰਾਣੀ ਕਿੱਡੀ ਵਡਭਾਗਣ ਹੋਊਗੀ, ਮਹਾਰਾਜ ਦੇ ਚਰਨਾਂ 'ਚ ਬਿਣੇ ਕਰਦੀ, ਸੱਚੇ ਪਾਤਸ਼ਾਹ ਮੈਂ ਸਾਰੀ ਰਾਤ ਤੁਹਾਡੀ ਸੇਵਾ ਕਰਾਂ, ਮੈਨੂੰ ਫਲ ਦੇ ਦਿਓ, ਮੈਨੂੰ ਬਖਸ਼ਿਸ਼ ਦਿਓਗੇ ਨਾ ਜਦੋਂ, ਇਹ ਵਰ ਦੇ ਦਿਓ ਵੀ ਤੇਰੇ ਪੁੱਤਰ ਦੀ ਅੰਸ ਬੰਸ ਵੱਡੀ ਵਧੇ ਔਰ ਗੁਰੂ ਘਰ ਦੇ ਪ੍ਰੇਮੀ ਹੋਣ। ਹੇਰ ਪ੍ਰੇਮ ਰਾਣੀ ਹਿਰਦੈ ਮਾਨਿਓ ਹੋਏ ਡੇਰਾ। ਰਾਣੀ ਦੇ ਹਿਰਦੇ ਦਾ ਪਿਆਰ ਵੇਖ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਦਇਆ ਰਾਮ ਆਨੰਦ ਚੰਦ ਜੀ ਇੱਥੇ ਉਤਾਰਾ ਕਰ ਲਓ, ਹੁਣ ਇਸ ਤੋਂ ਅੱਗੇ ਨਹੀਂ ਜਾਵਾਂਗੇ। ਬੜੀ ਭਾਵਨਾ ਨਾਲ ਇਹ ਬੱਚੀ ਇਹ ਧੀ ਸਾਡਾ ਆਸਰਾ ਤੱਕ ਕਰਕੇ ਆਈਏ, ਇਹਨੂੰ ਨਿਹਾਲ ਕਰਾਂਗੇ। ਹੁਕਮ ਦਇਓ ਉਤਰੇ ਪ੍ਰਭੂ ਪਿਖ ਥਾਨ ਅਛੇਰਾ। ਉਹ ਬੱਚੀ ਕਰਮਾ ਭਾਗਾਂ ਵਾਲੀ ਰਾਣੀ ਰਾਏਪੁਰ ਦੀ, ਉਹਦੀ ਬੇਨਤੀ ਪ੍ਰਵਾਨ ਕਰਦਿਆਂ ਮਹਾਰਾਜ ਚੰਗਾ ਸੋਹਣਾ ਥਾਂ ਵੇਖ ਕਰਕੇ ਪੜਾਅ ਕਰ ਲਿਆ। ਉੱਥੇ ਸਿੰਘਾਂ ਨੂੰ ਬਚਨ ਕਰ ਦਿੱਤੇ, ਤੁਸੀਂ ਉਹਨੂੰ ਉਤਾਰਾ ਕਰੋ, ਜਿੰਨੇ ਵੀ ਆਪਣੀਆਂ ਤੰਬੂ ਕਨਾਤਾਂ ਨੇ ਸ਼ਮਿਆਨੇ ਨੇ ਉਹ ਲਾ ਦੇਣਾ ਕਰੀਏ। ਤੰਬੂ ਸ਼ਮਿਆਨੇ ਤਣੇ ਹੈ ਲੈਣ ਲਗਾਏ। ਇਸ ਤਰ੍ਹਾਂ ਜਿਹੜੇ ਘੋੜੇ ਸੀ ਉਹਨਾਂ ਨੂੰ ਯੋਗ ਥਾਵਾਂ ਵੇਖ ਕੇ ਬੰਨ ਦੇਣਾ ਕੀਤਾ ਲੈਣ ਲਾ ਕਰਕੇ, ਔਰ ਸਿੰਘਾਂ ਨੇ ਚੰਗੀਆਂ ਥਾਵਾਂ ਸਾਫ਼ ਜਗ੍ਹਾ ਵੇਖ ਕਰਕੇ ਉੱਥੇ ਆਪਣੇ ਸ਼ਮਿਆਨੇ ਤੰਬੂ ਸਜਾ ਲਏ, ਵਿੱਚ ਆਪਣੇ ਆਸਨ ਸਜਾ ਲੈਣਾ ਕੀਤੇ। ਜਹ ਕਹਿ ਸਿੱਖਣ ਸੁਭਟ ਗਾਨ ਬਿਸਰਾਮ ਸੁਪਾਹੇ। ਔਰ ਜਿਹੜੇ ਸੂਰਮੇ ਸੀ ਆਪੋ ਆਪਣੇ ਸਥਾਨ ਆਪਣੇ ਜਿਹੜੇ ਆਸਣ ਸੀ ਉਹ ਸਿੱਧੇ ਕਰਕੇ ਕੁਝ ਸਮਾਂ ਉਤਾਰਾ ਕਰਕੇ ਘੋੜਿਆਂ ਤੋਂ ਵਿਸ਼ਰਾਮ ਕਰਨ ਲੱਗ ਪਏ। ਰਾਣੀ ਅੰਤਰ ਜਾਏ ਕਰ ਪਾਠ ਕਰ ਤ੍ਰਿਣ ਦਾਨਾ। ਅਤੇ ਰਾਣੀ ਦਾ ਮਨ ਵਿੱਚ ਜਿਹੜਾ ਸੀ ਨਾ ਬੜਾ ਪਿਆਰ ਦੇ ਨਾਲ ਗਦਗਦ ਹੋ ਉੱਠਿਆ, ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੀ ਗਰੀਬਣੀ ਦੀ ਬੇਨਤੀ ਪ੍ਰਵਾਨ ਕਰਕੇ ਇੱਥੇ ਚਰਨ ਪਾਉਣਾ ਕੀਤੇ, ਮੇਰਾ ਨਗਰ ਮੇਰਾ ਇਲਾਕੇ ਦਾ ਹੀ ਭਲਾ ਹੋ ਗਿਆ। ਆਪਣੇ ਘਰ ਦੇ ਵਿੱਚ ਗਈ ਔਰ ਜਿਹੜੇ ਆਪਣੇ ਅਹਿਲਕਾਰ ਸੀ ਉਹਨਾਂ ਨੂੰ ਜਾ ਕਰਕੇ ਕਹਿਣਾ ਕੀਤਾ ਹੈ ਵੀ ਸਤਿਗੁਰਾਂ ਦੇ ਘੋੜਿਆਂ ਵਾਸਤੇ ਦਾਣੇ ਘਾਹ ਇਹ ਸਾਰਾ ਗੁਰੂ ਕੇ ਤੁਰੰਗਾਂ ਵਾਸਤੇ ਘੋੜਿਆਂ ਵਾਸਤੇ ਦਾ ਪ੍ਰਬੰਧ ਕਰੋ। ਸੇਵਾ ਕਰ ਸਭ ਭਾਂਤ ਕੀ ਕ੍ਰਿਤ ਬਹੁ ਮਿਸ਼ਟਾਨਾ। ਬੜੇ ਤਰ੍ਹਾਂ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ, ਸਾਰੀ ਸੇਵਾ ਹੀ ਕਮਾਈ, ਘੋੜਿਆਂ ਨੂੰ ਘਾਹ ਪੱਠਾ ਦਾਣਾ ਆਦਿਕ ਛੋਲੇ ਵੀ ਭੇਟਾ ਵਜੋਂ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਕੀਤੇ, ਅਤੇ ਸਿੰਘਾਂ ਵਾਸਤੇ ਰਸਦਾਂ ਬਸਦਾਂ ਕੋਈ ਮਿੱਠੇ ਪਦਾਰਥਾਂ ਦੀ ਰਸਦ ਆਟਾ ਦਾਲਾਂ ਜਿੰਨੇ ਵੀ ਘਿਓ ਆਦਿਕ ਜੋ ਵੀ ਸੀ ਨਾ ਚਾਹੀਦਾ ਲੋੜੀਂਦਾ ਲੰਗਰ ਵਿੱਚ ਉਹ ਸਾਰੀ ਰਸਦ ਭੇਟਾ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੌਜਾਂ ਨੂੰ। ਸੂਖਮ ਚਾਵਰ ਚੂਨ ਬਹੁ ਦੀਨਸ ਮਨ ਭਾਏ। ਅਤੇ ਬੜੇ ਚੌਲ ਆਦਿਕ ਅਤੇ ਆਟਾ ਇਹ ਸਾਰਾ ਕੁਝ ਹੀ ਸੱਚੇ ਪਾਤਸ਼ਾਹ ਜੀ ਦੇ ਲੰਗਰ ਵਾਸਤੇ ਆਪ ਰਾਣੀ ਨੇ ਭੇਟਾ ਕੀਤਾ। ਸਭ ਦਲ ਲੇਹ ਕਰ ਅਸਨ ਕੀਏ ਬਿੰਜਣ ਸ਼ੁਭ ਖਾਹੇ। ਇਸ ਤਰ੍ਹਾਂ ਸਾਰਾ ਲੰਗਰ ਪ੍ਰਸ਼ਾਦਾ ਤਿਆਰ ਹੋਇਆ, ਗੁਰੂ ਕਾ ਲੰਗਰ ਵਰਤਿਆ, ਰਾਤ ਦਾ ਸਮਾਂ ਹੋਇਆ, ਸਾਰੀਆਂ ਫੌਜਾਂ ਨੇ ਪ੍ਰਸ਼ਾਦਾ ਪਾਣੀ ਲੰਗਰ ਪ੍ਰਸ਼ਾਦਾ ਸਬਜ਼ੀਆਂ ਖੀਰਾਂ ਬਣਾ ਕਰਕੇ ਛਕ ਕਰਕੇ ਤੇ ਰਾਤ ਨੂੰ ਆਰਾਮ ਕੀਤਾ। ਬਹਰ ਪਠੇ ਨਿਜ ਮਨੁਜ ਤਬ ਬਿਨਤੀ ਇਮ ਗਾਹੀ। ਫੇਰ ਜਿਹੜੀ ਰਾਏਪੁਰ ਦੀ ਰਾਣੀ ਸੀ ਨਾ ਉਹਨੇ ਕਵੀ ਜੀ ਕਹਿੰਦੇ ਫੇਰ ਆਪਣੇ ਜਿਹੜੇ ਸੇਵਕ ਸੀ ਜਿਹੜੇ ਮੇਨ ਮਨੁੱਖ ਸੀ ਉਹਦੇ ਕਰਤੇ ਧਰਤੇ
ਉਹਨਾਂ ਨੂੰ ਬੇਨਤੀ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲ ਨੂੰ ਫਿਰ ਭੇਜਣਾ ਕੀਤਾ। ਅੰਤਰ ਆਵ ਹੈ ਪ੍ਰਾਤ ਕੋ ਲੈ ਸਿੱਖ ਸਮੁਦਾਈ। ਮਹਾਰਾਜ ਪਹਿਲਾਂ ਤਾਂ ਮੇਰੀ ਬੇਨਤੀ ਪ੍ਰਵਾਨ ਕਰਕੇ ਸੱਚੇ ਪਾਤਸ਼ਾਹ ਤੁਸੀਂ ਮੇਰੇ ਨਗਰ 'ਚ ਪੜਾ ਕੀਤਾ, ਬੜਾ ਹੀ ਤੁਹਾਡਾ ਪਰਉਪਕਾਰ ਹੋਇਆ, ਸਾਰੇ ਜੀਵਾਂ ਨੂੰ ਨਿਹਾਲ ਕਰੋਗੇ, ਪਰ ਮੇਰੀ ਇੱਕ ਬੇਨਤੀ ਹੈ ਸੱਚੇ ਪਾਤਸ਼ਾਹ ਕਿਰਪਾ ਕਰਿਓ, ਜਿੱਥੇ ਨਗਰ ਦਾ ਭਲਾ ਕੀਤਾ ਮੇਰੀ ਦਾਸੀ ਦੇ ਮੇਰੀ ਗਰੀਬਣੀ ਦੇ ਘਰ ਦੇ ਵਿੱਚ ਮੇਰੇ ਕਿਲੇ 'ਚ ਵੀ ਚਰਨ ਪਾ ਦਿਓ। ਦਿਨ ਚੜ੍ਹੇਗਾ, ਸਵੇਰ ਹੋਵੇਗੀ, ਮਹਾਰਾਜ ਆਪਣੇ ਘਰ 'ਚ ਮੈਂ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਆਪ ਜੀ ਨੂੰ ਛਕਾਉਣਾ ਚਾਹੁੰਦੀ ਹਾਂ। ਮੇਰੀ ਬੇਨਤੀ ਪ੍ਰਵਾਨ ਕਰਦਿਆਂ ਗਰੀਬ ਨਵਾਜ ਸਾਰੀਆਂ ਸਿੱਖਾਂ ਦੇ ਫੌਜਾਂ ਦੇ ਸਮੇਤ ਪੂਰੇ ਸ਼ਸਤਰ ਵਸਤਰ ਸਜਾ ਕਰਕੇ ਮੇਰੇ ਘਰ ਦੇ ਵਿੱਚ ਚਰਨ ਪਾ ਦਿਓ। ਅਚਹਿ ਆਹਾਰਣ ਬੈਠਕਾਰ ਹੋਏ ਭੌਣ ਪੁਨੀਤਾ। ਮਹਾਰਾਜ ਮੇਰਾ ਘਰ ਜਿਹੜਾ ਪਵਿੱਤਰ ਕਰ ਦਿਓ, ਸੋਹਣਾ ਆਸਣ ਲੱਗਾ ਹੋਵੇ ਮੇਰੇ ਮਹਿਲਾਂ 'ਚ ਮੇਰੇ ਘਰ 'ਚ ਆਪ ਜੀ ਦਾ, ਤੁਸੀਂ ਉੱਤੇ ਸੁਭਾਏਮਾਨ ਹੋਵੋ, ਕਿਤੇ ਬੈਠ ਕੇ ਮੇਰੀ ਗਰੀਬਣੀ ਦੇ ਘਰ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਲਓ, ਮੇਰਾ ਘਰ ਹੀ ਪਵਿੱਤਰ ਹੋ ਜੇ, ਮੇਰੀਆਂ ਮਹਾਰਾਜ ਕੁਲਾਂ ਸਫਲੀਆਂ ਹੋ ਜਾਣ, ਮੇਰੇ ਪਾਪ ਹੀ ਗਰੀਬਣੀ ਦੇ ਧੋਤੇ ਜਾਣ। ਕਿਰਪਾ ਕਰਿਓ ਸੱਚੇ ਪਾਤਸ਼ਾਹ, ਮੈਨੂੰ ਆਪਣੀ ਜਨ ਜਾਣ ਕੇ, ਸੇਵਕਨੀ ਜਾਣ ਕੇ, ਦਾਸੀ ਜਾਣ ਕੇ ਮੇਰੇ ਘਰ 'ਚ ਚਰਨ ਪਾ ਦਿਓ। ਇੱਕ ਮੁਕਾਮ ਪ੍ਰਭ ਜੀ ਕਰ ਹੈ ਆਸਾ ਮੋਹਿ ਚੀਤਾ। ਇੱਕ ਮੇਰੇ ਮਨ ਦੀ ਹੋਰ ਆਸ ਹੈ, ਲਾਲਸਾ ਹੈ ਅੰਦਰ ਵੀ ਇੱਕ ਰਾਤ ਮੇਰੇ ਘਰ 'ਚ ਆਸਣ ਕਰਕੇ ਅਤੇ ਮੈਨੂੰ ਪ੍ਰਸੰਨ ਕਰ ਦੇਣ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਚਿੱਤ ਬਰੋਮ ਰੋਮ ਕਰਕੇ ਆਪ ਜੀ ਦਾ ਸ਼ੁਕਰਾਨਾ ਕਰੇਗਾ। ਸੱਚੇ ਪਾਤਸ਼ਾਹ ਇੱਕ ਰਾਤ ਮੇਰੇ ਘਰ ਦੇ ਵਿੱਚ ਰਹਿ ਕਰਕੇ ਇੱਥੇ ਸ਼ਬਦ ਕੀਰਤਨ ਕਰੋ, ਇੱਥੇ ਦੀਵਾਨ ਸਜਾਉਣਾ ਕਰੋ। ਸੁਪਤ ਜਥਾ ਸੁਖ ਸਭ ਭਏ ਕਰ ਖਾਨ ਰੋਪਾਨਾ। ਇਸ ਤਰ੍ਹਾਂ ਜਿਹੜੇ ਸਿੱਖ ਸਨ ਉਹਦੇ ਮਨੁੱਖ ਸਨ ਸੇਵਕ ਅਹਿਲਕਾਰ, ਉਹਨਾਂ ਨੂੰ ਬੇਨਤੀ ਕਰਕੇ ਰਾਏਪੁਰ ਦੀ ਰਾਣੀ ਨੇ ਸਤਿਗੁਰਾਂ ਵੱਲ ਭੇਜਿਆ। ਸੋ ਲੰਗਰ ਪ੍ਰਸ਼ਾਦਾ ਛੱਕ ਕੇ ਗੁਰੂ ਕੀ ਫੌਜ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਰਾਤ ਦਾ ਵਿਸਰਾਮ ਕੀਤਾ, ਆਨੰਦ ਲਿਆ, ਨੀਂਦਰਾ ਮਹਾਰਾਜ ਸੱਚੇ ਪਾਤਸ਼ਾਹ ਨੇ ਗ੍ਰਹਿਣ ਕੀਤੀ। ਨਿਰਪਣੀ ਉੱਠ ਬੜ ਪ੍ਰਾਤ ਕਉ ਕਰਵਾਏ ਸ਼ਨਾਨਾ। ਫਿਰ ਇੰਨੇ ਚਿਰ ਨੂੰ ਜਦੋਂ ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ, ਅਤੇ ਜਿਹੜੀ ਰਾਏਪੁਰ ਦੀ ਰਾਣੀ ਸੀ ਨਾ, ਆਪਣੇ ਮਹਿਲਾਂ ਦੇ ਵਿੱਚ ਉੱਠੀ, ਆਪ ਆਪਣੇ ਸਰੀਰ ਦਾ ਸੌਚ ਇਸ਼ਨਾਨ ਕੀਤਾ। ਕੂਪ ਤਿਹਾਵਲ ਪੂਰਕਾ ਰੁਚ ਸੋ ਕਰ ਵਾਹੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਾ ਰਹੀ ਹੈ, ਪੂੜੇ ਤਿਆਰ ਕਰਾਏ, ਕੜਾਹ ਪ੍ਰਸ਼ਾਦ ਤਿਆਰ ਕਰਾਇਆ, ਖੀਰਾਂ ਤਿਆਰ ਕਰਾਈਆਂ, ਪੂੜੀਆਂ ਤਿਆਰ ਕਰਾਈਆਂ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਆਉਣਗੇ ਗਰੀਬ ਨਵਾਜ, ਅਤੇ ਸੰਗਤਾਂ ਇਹ ਭੋਜਨ ਪਦਾਰਥ ਛਕਣਗੀਆਂ, ਮੈਂ ਨਿਹਾਲ ਹੋ ਜਾਵਾਂਗੀ। ਮਹਾਰਾਜ ਜੀ ਦੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜ ਪਦਾਰਥ ਤਿਆਰ ਕਰਵਾ ਰਹੇ ਹਨ। ਬੜੇ ਕਚੌਰੀ ਦੁੱਧ ਮਿਲਣ ਪਾਇਸ ਸਮਦਾਹੇ। ਕਵੀ ਜੀ ਕਹਿੰਦੇ ਜਿਹੜਾ ਦਹੀਂ ਛਕਾਉਣਾ ਹੈ ਨਾ ਮਹਾਰਾਜ ਸੱਚੇ ਪਾਤਸ਼ਾਹ ਨੂੰ, ਉਹਦੇ ਵਿੱਚ ਪਕੌੜੀਆਂ ਪਾਈਆਂ, ਵੜੀਆਂ ਪਾਈਆਂ, ਰਾਇਤਾ ਬਣਾਇਆ, ਦੋ ਤਿੰਨ ਪ੍ਰਕਾਰ ਦਾ ਦਹੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਛਕਣ ਵਾਸਤੇ ਤਿਆਰ ਕੀਤਾ ਇਸ ਰਾਣੀ ਦਾਸੀ ਨੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਨੇ। ਕ੍ਰਿਤ ਪੁੰਚਤ ਚਾਵਰ ਕਰੇ ਜੁਗ ਭਾਂਤਲ ਮੇਰੇ। ਅਤੇ ਫਿਰ ਜਿਹੜੇ ਚੌਲ ਹੈ ਉਹ ਦੋ ਤਿੰਨ ਪ੍ਰਕਾਰ ਦੇ ਤਿਆਰ ਕਰਾਏ, ਇੱਕ ਸੁੱਕੇ ਚੌਲ ਭੁੰਨੇ, ਕੋਈ ਘਿਓ ਵਿੱਚ ਭੁੰਨੇ, ਕਿਸੇ ਦੀ ਖੀਰ ਬਣਾ ਦਿੱਤੀ, ਕਿਸੇ ਚੌਲ ਜਿਹੜੇ ਲੂਣੇ ਬਣਾ ਦਿੱਤੇ, ਮਿੱਠੇ ਬਣਾ ਦਿੱਤੇ,
ਇਹ ਤਰ੍ਹਾਂ ਤਰ੍ਹਾਂ ਦੇ ਪਦਾਰਥ ਮਹਾਰਾਜ ਛਕਣਗੇ, ਪ੍ਰਸੰਨ ਹੋ ਜਾਣਗੇ। ਮਦਰ ਸਲਵਣ ਪਰ ਕਰ ਕੇ ਸੂਖਮ ਬਹੁ ਤੇਰੇ। ਇਸ ਤਰ੍ਹਾਂ ਖਾਲਸਾ ਜੀ ਕਵੀ ਜੀ ਕਹਿੰਦੇ ਕਿਤੇ ਮਿੱਠੇ ਚੌਲ, ਲੂਣ ਵਾਲੇ ਚੌਲ, ਸੋ ਮਸਾਲੇਦਾਰ ਪਦਾਰਥ ਭੋਜਨ ਮਿੱਠੇ, ਜਿਹੋ ਜੀ ਮਹਾਰਾਜ ਦੀ ਇੱਛਾ ਹੋਵੇਗੀ, ਮੌਜ ਹੋਵੇਗੀ, ਉੱਦਾਂ ਦਾ ਹੀ ਪ੍ਰਸ਼ਾਦਾ ਛਕ ਲੈਣ। ਜੇ ਮਹਾਰਾਜ ਕਰਾਰਾ ਲੂਣ ਛਕਣਾ ਚਾਹੁਣਗੇ, ਕਰਾਰਾ ਹੀ ਛਕ ਲੈਣ। ਜੇ ਮਿੱਠਾ ਲੈਣਾ ਚਾਹੁਣਗੇ ਤਾਂ ਮਿੱਠਾ ਛਕ ਲੈਣ। ਸੋ ਸਭ ਪ੍ਰਕਾਰ ਦੇ ਭੋਜਨ ਪਦਾਰਥ ਤਿਆਰ ਕਰਾ ਕੇ ਇਸ ਰਾਏਪੁਰ ਦੀ ਰਾਣੀ ਨਾਲ ਆਪ ਸੇਵਾ ਕਰਦੀ। ਡਾਹਰ ਮਸਾਲੇ ਅਣਕ ਬੇਦ ਮੇਵੇ ਗਨ ਪਾਹੇ। ਇਸ ਤਰ੍ਹਾਂ ਖਾਲਸਾ ਜੀ ਸਬਜ਼ੀਆਂ ਦੇ ਵਿੱਚ ਪਦਾਰਥਾਂ 'ਚ ਮਸਾਲੇ ਪਾਏ, ਮੇਵੇ ਗਿਰੀਆਂ ਆਦਿਕ ਖੀਰਾਂ ਦੇ ਵਿੱਚ ਪਾ ਕੇ, ਕੜਾਹ ਪ੍ਰਸ਼ਾਦ 'ਚ ਪਾ ਕੇ ਤਿਆਰ ਕੀਤੇ ਹਨ। ਸੂਪ ਕਰੀ ਬਹੁ ਭਾਂਤ ਕੀ ਅਤ ਸਵਾਦ ਉਪਾਏ। ਇਸ ਤਰ੍ਹਾਂ ਕਹਿ ਲਓ ਕਵੀ ਜੀ ਕਹਿੰਦੇ ਵੀ ਜਿਹੜਾ ਲੰਗਰ ਹੈ ਨਾ, ਬੜੇ ਤਰ੍ਹਾਂ ਤਰ੍ਹਾਂ ਦਾ ਤਿਆਰ ਕੀਤਾ, ਬੜੇ ਪ੍ਰਕਾਰ ਦਾ, ਬੜੀ ਭਾਵਨਾ ਰੱਖ ਕੇ। ਅੰਮ੍ਰਿਤ ਵੇਲੇ ਰਾਣੀ ਆਪ ਜਾਗੀ, ਇਸ਼ਨਾਨ ਪਾਣੀ ਕੀਤਾ, ਆਪਣੇ ਜਿਹੜੇ ਰਸੋਈਏ ਸੀ ਉਹਨਾਂ ਦੇ ਨਾਲ ਆਪ ਲੱਗਣਾ ਕੀਤਾ, ਆਪ ਨਾਲ ਲੱਗ ਕੇ ਕਈ ਪ੍ਰਕਾਰ ਦੇ ਭੋਜਨ ਪਦਾਰਥ ਤਿਆਰ ਕਰਵਾਏ। ਮਹਾਰਾਜ ਦੀ ਜਿਵੇਂ ਦੀ ਮੌਜ ਹੋਵੇਗੀ ਸੱਚੇ ਪਾਤਸ਼ਾਹ ਉਵੇਂ ਛਕ ਲੈਣ। ਸੂਪਕਾਰ ਚਾਤੁਰ ਮਹਾ ਤਿੰਨ ਢਿੱਗ ਹੋਏ ਰਾਣੀ। ਸੋ ਇਸ ਤਰ੍ਹਾਂ ਆਪ ਲੱਗ ਕੇ ਖਲੋ ਕਰਕੇ ਜਿਹੜੇ ਉਹਦੇ ਰਸੋਈਏ ਸੀ, ਲਾਂਗਰੀ ਸੀ, ਉਹਨਾਂ ਨੂੰ ਆਪ ਦੱਸਣਾ ਕਿ ਇਉਂ ਨਹੀਂ ਇਉਂ ਕਰੋ, ਔਰ ਸੁੱਚਮਤਾ ਵਰਤਣੀ, ਮਰਿਆਦਾ ਵਰਤਣੀ, ਕੋਈ ਜੂਠਾ ਮਿੱਠਾ ਹੱਥ ਨਾ ਲਾ ਦੇਣ, ਕੋਈ ਵਸਤੂ ਵੱਧ ਘਾਟੀ ਨਾ ਵਿੱਚ ਪਾ ਦੇਣ। ਆਪ ਬੜੀ ਸੁਚੇਤ ਹੋ ਕਰਕੇ ਬੜੀ ਭਾਵਨਾ ਦੇ ਨਾਲ ਰਾਣੀ ਨੇ ਕੋਲ ਖਲੋ ਕੇ ਲੰਗਰ ਤਿਆਰ ਕਰਵਾਇਆ। ਰੀਤ ਬਤਾਵਤ ਅਨਕ ਬੇਦ ਬੜ ਸੁਮਤ ਸਿਆਣੀ। ਇਹ ਕਵੀ ਜੀ ਕਹਿੰਦੇ ਬੜੀ ਸਿਆਣੀ ਬੀਬੀ ਸੀ ਇਹ ਰਾਣੀ, ਬੜੇ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਭੋਜਨ ਪਦਾਰਥ ਤਿਆਰ ਕਰਵਾ ਕੇ ਨਾਲ ਸੇਵਾ ਕਰ ਰਹੀ ਹੈ। ਸੋ ਕਿੰਨੀ ਭਾਗਾਂ ਵਾਲੀ ਹੋਵੇਗੀ ਮਹਾਰਾਜ ਸੱਚੇ ਪਾਤਸ਼ਾਹ ਦੀ ਆਮਦ ਵਾਸਤੇ ਆਪ ਪ੍ਰਸ਼ਾਦਾ ਪਾਣੀ ਤਿਆਰ ਕਰਾਉਣ ਲਈ ਹੈ। ਆਪ ਭਾਵੇਂ ਰਾਣੀ ਹੈ, ਰਾਜ ਭਾਗ ਕੋਲ ਹੈ, ਪਰ ਭਾਵਨਾ ਦੀ ਭਿੱਜੀ ਹੋਈ ਆਪ ਉੱਠ ਕੇ ਤੜਕੇ ਇਸ਼ਨਾਨ ਪਾਣੀ ਕਰਕੇ ਮਹਾਰਾਜ ਨੇ ਆਪ ਚੱਲ ਕੇ ਆਉਣਾ ਅਤੇ ਮੈਂ ਭੋਜਨ ਪਦਾਰਥ ਤਿਆਰ ਕਰਾਂ। ਇਤ ਸਤਿਗੁਰ ਜਬ ਪ੍ਰਾਤ ਭੇ ਕਰ ਸੋਚ ਸ਼ਨਾਨਾ। ਇੱਧਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪਹਿਰ ਰਾਤ ਰਹਿੰਦਿਆਂ ਗਰੀਬ ਨਿਵਾਜ ਆਪਣੇ ਪੜਾਅ ਤੋਂ ਆਸਣਾ ਤੋਂ ਉੱਠੇ ਹਨ। ਥਿਰੇ ਆਨੰਦ ਕੇ ਧਿਆਨ ਮਹਿ ਜਹ ਭੇਦ ਨਨਾਨਾ। ਸੋਚ ਕਿਰਿਆ ਇਸ਼ਨਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾਤਨ ਕੁਰਲਾ ਕੀਤਾ, ਇਸ਼ਨਾਨ ਪਾਣੀ ਕਰਕੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਆਪਣਾ ਚੌਂਕੜਾ ਸਜਾ ਕਰਕੇ ਆਪਣੇ ਆਨੰਦ ਸਰੂਪ ਦੇ ਮਰਚ ਵਿੱਚ ਹੀ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਹੋ ਗਏ। ਸੋ ਐਸਾ ਸਰੂਪ ਦੇ ਵਿੱਚ ਆਨੰਦ ਦੇ ਸਹਿਤ ਬਿਰਾਜਮਾਨ ਹੋ ਗਏ ਜਿੱਥੇ ਸਤਿਗੁਰਾਂ ਦੀ ਜੋ ਚੌਂਕੜਾ ਸੀ ਮਹਾਰਾਜ ਸੱਚੇ ਪਾਤਸ਼ਾਹ ਦੀ ਸਮਾਧੀ, ਉੱਥੋਂ ਤੱਕ ਪਹੁੰਚਣਾ ਮਹਾਰਾਜ ਕਿਹੜੀ ਮੌਜ ਦੇ ਵਿੱਚ ਨੇ ਦਾ ਪਤਾ ਕਰਨਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ। ਗਾਏ ਰਬਾਬੀ ਵਾਰ ਕਉ ਤੁਨ ਅਦਕ ਸੁਹਾਵੈ। ਔਰ ਜਿਹੜੇ ਰਬਾਬੀ ਸਿੰਘ ਸੀ ਗੁਰੂ ਘਰ ਦੇ ਰਾਗੀ ਸਿੰਘ, ਉਹਨਾਂ ਨੇ ਆਪਣੀਆਂ ਰਬਾਬਾਂ ਦੇ ਸਹਿਤ ਕੀਰਤਨ ਗਾਉਣਾ ਸ਼ੁਰੂ ਕਰ ਦਿੱਤਾ।
ਔਰ ਆਸਾ ਦੀ ਵਾਰ ਦਾ ਕੀਰਤਨ ਰਾਗਾਂ ਦੇ ਸਹਿਤ ਬੜੀ ਭਾਵਨਾ ਨਾਲ ਬੜਾ ਭਿੱਜ ਕੇ ਗੁਰਮੁਖ ਪਿਆਰੇ ਕਰਦੇ ਨੇ ਗੁਰੂ ਕੇ ਸਿੱਖ। ਬਰਿੰਦ ਰਾਗ ਅਰ ਰਾਗਣੀ ਹਰ ਖਾਏ ਸੁਣਾਵੇ। ਔਰ ਜਿੰਨੇ ਵੀ ਰਬਾਬੀ ਸਿੰਘ ਸੀ ਨਾ, ਉਹ ਵੱਧ ਤੋਂ ਵੱਧ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਬੈਠ ਕਰਕੇ ਰਾਗਾਂ ਦਾ ਕੀਰਤਨ ਕਰਦੇ ਆ। ਕੋਈ ਬੜੀ ਭਾਵਨਾ ਰੱਖ ਰੱਖ ਕੇ, ਹਰ ਕੋਈ ਚਾਹੁੰਦਾ ਹੈ ਵੀ ਮੈਂ ਇਹਦੇ ਤੋਂ ਦੂਸਰੇ ਸਿੰਘ ਤੋਂ ਚੰਗਾ ਗਾਵਾਂ, ਦੂਸਰਾ ਚਾਹੁੰਦਾ ਦੂਸਰੇ ਤੋਂ ਚੰਗਾ ਗਾਵਾਂ। ਆਪੋ ਆਪਣੀ ਸ਼ੈਲੀ ਦੇ ਵਿੱਚ ਰਾਗ ਪੜ੍ਹਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਕੀਰਤਨ ਸੁਣ ਕੇ, ਸਾਡੀ ਰਸਤਾ ਤੋਂ ਬਾਣੀ ਸੁਣ ਕੇ ਨਿਹਾਲ ਹੋ ਕੇ ਸਾਨੂੰ ਬਖਸ਼ਿਸ਼ ਦੇਣਗੇ। ਗੁਰਬਾਣੀ ਕੋ ਪਾਠ ਬਹੁ ਸਿੱਖ ਕਰੈ ਸੁਜਾਨਾ। ਜਿਹੜੇ ਸਿੰਘ ਕੀਰਤਨ ਨਹੀਂ ਸੀ ਕਰ ਲੈਂਦੇ, ਉਹ ਜਿਹੜੇ ਸਿੰਘ ਨੇ ਉਹ ਤਾਂ ਆਪਣੀ ਰਸਨਾ ਤੋਂ ਗੁਰਬਾਣੀ ਦਾ ਪਾਠ ਕਰਦੇ, ਅੰਮ੍ਰਿਤ ਵੇਲਾ ਜਾਣ ਕਰਕੇ ਸਿੰਘ ਉਹ ਨਿਤਨੇਮ ਕਰਦੇ ਖਾਨ। ਜਪ ਜੀ ਆਦਿਕ ਸੁਖਮਣੀ ਜਨ ਪੁੰਨ ਮਹਾਨਾ। ਅੰਮ੍ਰਿਤ ਵੇਲੇ ਜਾਗ ਕਰਕੇ ਜਿਹੜੇ ਸਿੰਘ ਨੇ, ਜਿੱਥੇ ਕੀਰਤਨ ਕਰਨ ਵਾਲੇ ਸਿੰਘ ਆਸਾ ਦੀ ਵਾਰ ਦਾ ਕੀਰਤਨ ਕਰਦੇ, ਦੂਜੇ ਸਿੰਘ ਸ੍ਰੀ ਜਪ ਜੀ ਸਾਹਿਬ ਜੀ ਦਾ ਪਾਠ, ਸ੍ਰੀ ਸੁਖਮਣੀ ਸਾਹਿਬ ਜੀ ਦਾ ਜਾਪ ਕਰਦੇ ਹਨ, ਜਿਹਦਾ ਬਹੁਤ ਵੱਡਾ ਕਵੀ ਜੀ ਕਹਿੰਦੇ ਮਹਾਤਮ ਹੈ। ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ, ਸ੍ਰੀ ਸੁਖਮਣੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਾ, ਇਹਦਾ ਬੜਾ ਵੱਡਾ ਮਹਾਤਮ ਹੈ। ਜਿਹੜੇ ਗੁਰਮੁਖ ਪਿਆਰੇ ਉਹ ਨਿਤਨੇਮ ਦੇ ਨਾਲ ਇਹਨਾਂ ਬਾਣੀਆਂ ਦਾ ਜਾਪ ਕਰਦੇ ਹਨ। ਇਸ ਬਿਦ ਭਇਓ ਪ੍ਰਕਾਸ਼ ਦੇਣਾ ਤਰ ਚੀਰ ਸਰੀਰਾ। ਇਸ ਤਰ੍ਹਾਂ ਕਵੀ ਜੀ ਕਹਿੰਦੇ ਆ ਵੀ ਹਨੇਰੇ ਨੂੰ ਚੀਰ ਕੇ ਦਿਨ ਚੜ੍ਹ ਗਿਆ, ਸੂਰਜ ਨੇ ਆਪਣੀਆਂ ਕਿਰਨਾਂ ਦਾ ਤੇਜ ਪ੍ਰਤਾਪ ਸੀ ਜਿਹੜਾ ਉਹਨੂੰ ਪ੍ਰਗਟ ਕੀਤਾ। ਸ਼ਸਤਰ ਸਜੇ ਸਭ ਅੰਗ ਮਹਿ ਪ੍ਰਭ ਗੁਣੀ ਗਹੀਰਾ। ਸਾਰੇ ਸਰੀਰ ਤੇ ਸੋਹਣੇ ਸੁੰਦਰ ਸ਼ਸਤਰ ਕਲਗੀਧਰ ਮਹਾਰਾਜ ਨੇ ਸਜਾ ਕਰਕੇ ਨਾ ਆਪਣੇ ਤਨ ਦੇ ਉੱਪਰ। ਉੱਤੇ ਜੋ ਨਰ ਪ੍ਰਧਾਨ ਤੇ ਰਾਣੀ ਸੋ ਪਠਾਏ। ਜਿਹੜੇ ਪ੍ਰਧਾਨ ਸੀ ਮਨੁੱਖ, ਰਾਣੀ ਦੇ ਪ੍ਰਮੁੱਖ ਬੰਦੇ ਭੇਜੇ ਹੋਏ ਸਨ ਸਤਿਗੁਰਾਂ ਕੋਲ। ਬੇਨਤੀ ਕਰ ਆਨੋ ਪ੍ਰਭੂ ਸਿੱਖ ਜੁੱਤ ਸਮਦਾਹੇ। ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਦੀਵਾਨਾਂ ਦੀ ਸਮਾਪਤੀ ਉਪਰੰਤ ਗਰੀਬ ਨਿਵਾਜ ਸਤਿਗੁਰੂ ਦੇ ਚਰਨਾਂ 'ਚ ਜੋਦੜੀ ਕੀਤੀ, ਮਹਾਰਾਜ ਕਿਰਪਾ ਕਰਕੇ ਚਲੋ ਪਾਤਸ਼ਾਹ ਜੀ ਰਾਣੀ ਦੇ ਗ੍ਰਹਿ ਵਿਖੇ ਚਰਨ ਪਾ ਕਰਕੇ ਫੌਜਾਂ ਦੇ ਸਮੇਤ ਉਹਨੂੰ ਨਿਹਾਲ ਕਰ ਦਿਓ। ਸੱਚੇ ਪਾਤਸ਼ਾਹ ਜੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਫੌਜਾਂ ਦੇ ਸਮੇਤ ਮਹਾਰਾਜ ਚੱਲ ਪਏ। ਗਏ ਚੌਂਪ ਜੁੱਤ ਦਰਸਕਾਰ ਪਗ ਬੰਧਨ ਠਾਨੀ। ਜਦੋਂ ਮਹਾਰਾਜ ਬੇਨਤੀ ਪ੍ਰਵਾਨ ਕਰਕੇ ਰਾਣੀ ਰਾਏਪੁਰ ਵਾਲੀ ਦੇ ਘਰ ਵਿੱਚ ਉਹਦੇ ਕਿਲ੍ਹੇ 'ਚ ਗਏ ਅਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਆਉਣਾ ਸੁਣਿਆ, ਝੱਟ ਹੀ ਦੌੜ ਕਰਕੇ ਆਪਣੇ ਮੁੱਖ ਦਰਵਾਜ਼ੇ 'ਤੇ ਪਹੁੰਚ ਗਏ ਅਤੇ ਆਣ ਕਰਕੇ ਰਾਣੀ ਨੇ ਸਤਿਗੁਰਾਂ ਦੇ ਚਰਨ ਕਮਲਾਂ 'ਤੇ ਨਮਸਕਾਰ ਕੀਤੀ। ਮਹਾਰਾਜ ਅੰਤਰ ਦੁਰਗ ਪ੍ਰਤੀਖਤ ਰਾਣੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆ ਉਡੀਕ ਕਰ ਰਹੇ ਸੀ ਵੀ ਕਦੋਂ ਮਹਾਰਾਜ ਕਿਲ੍ਹੇ ਦੇ ਵਿੱਚ ਆਉਣ। ਰਾਣੀ ਮਹਾਰਾਜ ਦੀ ਉਡੀਕ ਕਰਦੀ ਸੀ ਬੜੀ ਭਾਵਨਾ ਰੱਖ ਕਰਕੇ। ਨਾਨਾ ਭੋਜਨ ਤਿਆਰ ਹੈ ਕਰੁਣਾ ਅਬ ਕੀਜੈ। ਅਤੇ ਰਾਣੀ ਕਹਿਣ ਲੱਗੀ ਮਹਾਰਾਜ ਬੜੀ ਮਨ ਦੇ ਵਿੱਚ ਲਾਲਸਾ ਸੀ, ਬੜਾ ਮਨ ਵਿੱਚ ਪਿਆਰ ਜਾਗ ਰਿਹਾ ਸੀ, ਬੜੇ ਚਿਰ ਤੋਂ ਆਪ ਜੀ ਦੀ ਉਡੀਕ ਕਰ ਰਹੀ ਸਾਂ, ਆਪ ਕਿਰਪਾ ਕੀਤੀ ਹੈ ਇੱਥੇ ਆਪ ਜੀ ਚੱਲ ਕਰਕੇ ਆਏ ਹੋ, ਆਪ ਜੀ ਦਾ ਬੜਾ ਸ਼ੁਕਰ ਹੈ। ਬਹੁਤ ਰੋਮ ਰੋਮ ਕਰਕੇ ਮਹਾਰਾਜ ਸ਼ੁਕਰਾਨੇ ਆਪ ਜੀ ਦੇ, ਕਿਰਪਾ ਕਰੋ
ਹੁਣ ਕਈ ਪ੍ਰਕਾਰ ਦੇ ਭੋਜਨ ਪਦਾਰਥ ਤਿਆਰ ਨਹੀਂ, ਉਹਨਾਂ ਨੂੰ ਆਪ ਜੀ ਕਿਲੇ ਦੇ ਵਿੱਚ ਪ੍ਰਵੇਸ਼ ਹੋ ਕਰਕੇ ਮੇਰੇ ਗਰੀਬ ਖਾਨੇ ਦੇ ਵਿੱਚ ਚਰਨ ਪਾ ਕੇ ਛੱਕ ਕੇ ਨਿਹਾਲ ਕਰ ਦਵੋ। ਦਾਸਨ ਕੀ ਆਸਾ ਪੂਰੋ ਔਰ ਆਨੰਦ ਦੀਜੈ। ਮਹਾਰਾਜ ਮੇਰੇ ਮਨ ਦੀ ਆਸਾ ਮੁਰਾਦ ਪੂਰੀ ਕਰਕੇ ਮੈਨੂੰ ਆਨੰਦ ਮੰਗਲ ਕਰ ਦਿਓ। ਉਠ ਕਰ ਗਾਮਣੇ ਸ਼੍ਰੀ ਪ੍ਰਭੂ ਲੈ ਸਿੱਖ ਸਮੁਦਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਵਧੇ ਨੇ ਨਾਲ ਸਾਰੇ ਸਿੱਖਾਂ ਸੇਵਕਾਂ ਨੂੰ ਨਾਲ ਲੈ ਕਰਕੇ। ਦਇਆ ਰਾਮ ਆਨੰਦ ਚੰਦ ਕਉ ਤ੍ਰੈ ਭਰਾਤ ਬੁਲਾਏ। ਅਤੇ ਭਾਈ ਦਇਆ ਰਾਮ, ਭਾਈ ਆਨੰਦ ਚੰਦ ਤੇ ਆਪਣੀ ਭੂਆ ਦੇ ਤਿੰਨੇ ਪੁੱਤਰ ਉਹ ਨਾਲ ਖੰਡ। ਨਾਮ ਮਾਹਿਰੀ ਚੰਦ ਜਿਸ ਅਰ ਗੰਗਾ ਰਾਮ। ਕਵੀ ਜੀ ਕਹਿੰਦੇ ਸਤਿਗੁਰਾਂ ਦੇ ਭੂਆ ਦੇ ਪੁੱਤਰ ਮਾਹਿਰੀ ਚੰਦ ਤੇ ਗੰਗਾ ਰਾਮ ਇਹ ਵੀ ਨਾਲ ਚੱਲੇ। ਚੰਦ ਗੁਲਾਬ ਸੋ ਤੀਸਰੋ ਜਿਨ ਤਨ ਅਭੇ ਰਾਮ। ਅਤੇ ਤੀਸਰੇ ਸੂਰਮੇ ਭੂਆ ਦੇ ਪੁੱਤਰ ਦਾ ਨਾਮ ਗੁਲਾਬ ਚੰਦ ਹੈ। ਬੜੇ ਇਹਨਾਂ ਦੇ ਸੋਹਣੇ ਸੁੰਦਰ ਸਰੀਰ ਨੇ, ਬੜੇ ਜੰਗੀ ਜੌਹਰ ਇਹਨਾਂ ਦੇ ਕੋਲ, ਬੜੀ ਵੱਡੀ ਕਲਾ ਹੈ, ਜੰਗੀ ਸ਼ਸਤਰ ਇਹਨਾਂ ਨੇ ਆਪਣੇ ਸਰੀਰ ਤੇ ਧਾਰਨ ਕੀਤੇ ਨੇ, ਮੈਦਾਨੇ ਜੰਗ ਵਿੱਚ ਬੜੇ ਜੰਗੀ ਜੌਹਰ ਵਿਖਾਏ ਹਨ। ਇੱਥੇ ਆਦਿਕ ਸਭ ਸੰਗ ਲਏ ਗੁਰ ਦੁਰਗ ਪਰਵੇਛੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਫੌਜਾਂ ਨੂੰ, ਇਹਨਾਂ ਸਿੱਖਾਂ ਸੇਵਕਾਂ ਨੂੰ, ਸਿੰਘਾਂ ਨੂੰ ਨਾਲ ਲੈ ਕਰਕੇ ਸੱਚੇ ਪਾਤਸ਼ਾਹ ਜੀ ਕਿਲੇ ਦੇ ਰਾਣੀ ਦੇ ਪ੍ਰਵੇਸ਼ ਹੋਏ ਹਨ। ਉਠ ਰਾਣੀ ਆਗੈ ਆਈ ਹਿਤ ਮਾਨ ਵਿਸ਼ੇਸ਼ੇ। ਫਿਰ ਵਿਸ਼ੇਸ਼ ਕਰਕੇ ਰਾਣੀ ਨੇ ਕਿਲੇ ਦੇ ਅੰਦਰ ਆਪਣੇ ਮਹਿਲ 'ਚ, ਆਪਣੇ ਮਹਿਲ ਜਿੱਥੇ ਰਾਮ ਫਰਮਾਉਂਦੀ ਹੈ, ਜਿੱਥੇ ਹਰ ਕੋਈ ਨਹੀਂ ਸੀ ਜਾ ਸਕਦਾ, ਜਦੋਂ ਮਹਾਰਾਜ ਉੱਥੇ ਪਹੁੰਚੇ ਆ ਨਾ, ਫੌਜਾਂ ਦੇ ਸਮੇਤ ਪਿਆਰ ਵਿੱਚ ਭਿੱਜੀ ਹੋਈ ਸਤਿਗੁਰਾਂ ਦੇ ਚਰਨਾਂ ਤੇ ਫਿਰ ਢਹਿ ਕੇ ਨਮਸਕਾਰ ਕਰਦੀ ਆ। ਚਰਨ ਕਮਲ ਪਰ ਪੁੱਤਰ ਕਉ ਸਿਰ ਦੀਨ ਟਿਕਾਹੀ। ਅਤੇ ਜਿੱਥੇ ਆਪ ਰਾਣੀ ਨੇ ਨਮਸਕਾਰ ਕੀਤੀ ਸਤਿਗੁਰਾਂ ਦੇ ਪਵਿੱਤਰ ਚਰਨ ਕਮਲਾਂ 'ਚ, ਉੱਥੇ ਆਪਣਾ ਪੁੱਤਰ ਜਿਹੜਾ ਹੈ, ਭਾਵੇਂ ਛੋਟੀ ਸਰੀਰ ਕਰਕੇ ਵਸਦਾ ਸੀ, ਸੋਹਣੇ ਸੁੰਦਰ ਸਰੂਪ ਵਾਲਾ ਸੀ, ਉਹਨੂੰ ਮਹਾਰਾਜ ਜੀ ਦੇ ਚਰਨਾਂ 'ਤੇ ਨਮਸਕਾਰ ਕਰਨ ਵਾਸਤੇ ਕਿਹਾ। ਫੜ ਕੇ ਆਪਣੇ ਪੁੱਤਰ ਨੂੰ ਤੇ ਉਹਦਾ ਮੱਥਾ ਸਤਿਗੁਰਾਂ ਦੇ ਚਰਨਾਂ ਤੇ ਰੱਖ ਦਿੱਤਾ। ਹੁਣ ਅਭਿਬੰਦਨ ਆਪ ਕਰ ਪਿਖ ਮੁਖ ਹਰ ਖਾਈ। ਫਿਰ ਰਾਣੀ ਸਤਿਗੁਰਾਂ ਦੇ ਚਰਨਾਂ ਕਮਲਾਂ ਤੇ ਵਾਰ ਵਾਰ ਨਮਸਕਾਰਾਂ ਕਰਕੇ ਬੜੀ ਪ੍ਰਸੰਨ, ਬੜੀ ਖੁਸ਼ ਹੋਈ। ਫਰਸ਼ ਕਰੇ ਬਹੁ ਭਾਂਤ ਕੇ ਕਰ ਵਿਖਾਏ ਵਿਸਾਲਾ। ਬੜੇ ਤਰ੍ਹਾਂ ਤਰ੍ਹਾਂ ਦੇ ਸੋਹਣੇ ਸੁੰਦਰ ਗਲੀਚੇ ਵਿਛਾਏ ਨੇ ਮਹਿਲਾਂ ਦੇ ਅੰਦਰ ਸਤਿਗੁਰਾਂ ਦੀ ਆਮਦ ਸੁਣ ਕਰਕੇ। ਇੱਕ ਚੌਂਕੀ ਸੁੰਦਰ ਡਸੀ ਆਸਣ ਸ਼ੁਭ ਡਾਲਾ। ਅਤੇ ਇੱਕ ਸੋਹਣਾ ਸੁੰਦਰ ਪਲੰਘਾ ਜਿਹੜਾ ਹੈ ਨਾ, ਸਾਰੇ ਵਿਛਾਈ ਦੇ ਵਿਚਕਾਰ ਉਹ ਸਜਾ ਦੇਣਾ ਕੀਤਾ ਹੈ, ਬੜਾ ਸੋਹਣਾ ਸੁੰਦਰ ਉਹਦੇ ਤੇ ਵਿਛਾਈ ਕੀਤੀ। ਕਰੇ ਬਿਠਾਵਣ ਤਹਿ ਪ੍ਰਭੂ ਟਿਗ ਅਪਰ ਬਿਠਾਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਸ ਪਲੰਘੇ ਦੇ ਉੱਤਰ ਸੁਭਾਇਮਾਨ ਕੀਤਾ, ਜਿਹੜੇ ਨਾਲ ਸਿੰਘ ਸੀ, ਸੇਵਕ ਸੀ, ਉਹਨਾਂ ਨੂੰ ਲਾਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੈਠਣ ਵਾਸਤੇ ਬੇਨਤੀ ਕਰ ਦਿੱਤੀ ਕਿ ਆਪ ਭਾਈ ਸੋਹਣੇ ਸੁੰਦਰ ਗਲੀਚਿਆਂ ਤੇ ਬਿਰਾਜਮਾਨ ਹੋ ਜਾਓ, ਮਹਾਰਾਜ ਉੱਚੇ ਸਿੰਘਾਸਣ ਤੇ ਪਲੰਘੇ ਤੇ ਬਿਰਾਜਣਗੇ। ਖੇਤ ਆਹਾਰ ਚੌਂਕੀ ਦੁੱਤੀ ਡਾਸੀ ਅਗਵਾਹੇ। ਅਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸੋਹਣੇ ਸੁੰਦਰ ਆਸਣ ਦੇ ਲਾਗੇ ਇੱਕ ਜਿਹੜਾ ਹੋਰ ਮੇਜ਼ ਕਹਿ ਦਿਓ, ਟੇਬਲ ਉਹ ਰਖਾ ਦੇਣਾ ਕੀਤਾ ਵੀ ਇੱਥੇ ਮਹਾਰਾਜ ਦੇ ਛਕਣ ਵਾਸਤੇ ਜਲ ਪਾਣੀ ਭੋਜਨ ਪਦਾਰਥ ਇਸ ਮੇਜ਼ ਦੇ ਉੱਪਰ ਰੱਖ ਦੇਣਗੇ। ਅੱਖ ਭੋਜ ਭੋਜਨਨ ਕੇ ਲੇਹਜ ਅਰ ਚੋਸਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਕਵੀ ਜੀ ਕਹਿੰਦੇ ਨੇ
ਚਾਰ ਪ੍ਰਕਾਰ ਦੇ ਜਿਹੜੇ ਪਦਾਰਥ ਨੇ ਭੋਜਨ ਨੇ ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਭੇਟਾ ਕੀਤੇ। ਜਿਹੜੇ ਪੱਖ ਜਿਹੜੇ ਚੱਬ ਕੇ ਛਕਣ ਵਾਲੇ ਕੋਈ ਦਾਲ ਆਦਿਕ ਭੁੱਜੇ ਹੋਏ ਛੋਲੇ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਭੇਟ ਕੀਤੇ ਹੈ। ਭੋਜ ਸੀ ਜਿਹੜਾ ਜਿਵੇਂ ਪੂੜੀਆਂ ਖੀਰ ਆਦਿਕ ਇਹ ਪਦਾਰਥ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਹਾਜ਼ਰ ਕੀਤੇ। ਔਰ ਦੁੱਧ ਦਹੀਂ ਜਿਹੜੇ ਰਸਦਾਇਕ ਸਰਦਾਈ ਵਾਲੇ ਸਨ ਉਹ ਭੋਜਨ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਉਹ ਵੀ ਪਦਾਰਥ ਜਿਹੜੇ ਰੱਖੇ ਹੈ। ਔਰ ਜਿਹੜੇ ਚੂਸਣ ਵਾਲੇ ਫਲ ਆਦਿਕ ਜਿਵੇਂ ਅੰਬ ਹੋ ਗਿਆ ਇਹ ਵੀ ਪਦਾਰਥ ਭੋਜਨ ਅੱਗੇ ਰੱਖੇ ਮਹਾਰਾਜ ਜਿਹੜੀ ਮੌਜ ਹੋਈ ਉਹ ਹੀ ਛਕ ਲੈਣਗੇ। ਨਿਕਟ ਬੈਠ ਰਾਣੀ ਤਬ ਸ਼ੁਭ ਥਾਰ ਪਰੋਸਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਿਆ ਭੋਜਨ ਦੀ ਪ੍ਰਸ਼ਾਦਾ ਛਕਣ ਦੀ ਤਿਆਰੀ ਜਿਹੜੀ ਹੈ ਰਾਣੀ ਨੇ ਆਪਣੀ ਨਿਗਰਾਨੀ ਹੇਠ ਕਰਾਈ। ਆਪ ਹੀ ਭਾਵਨਾ ਦੇ ਨਾਲ ਹੱਥਾਂ ਨਾਲ ਜਲ ਵਰਤ ਕੇ ਸੁਚਮਤਾ ਵਰਤ ਕੇ ਜਿਹੜਾ ਥਾਲ ਸਤਿਗੁਰਾਂ ਦੇ ਛਕਣ ਦਾ ਆਪ ਪਰੋਸਣਾ ਕੀਤਾ। ਦਿਜ ਤੇ ਸੋ ਉਚਵਾਏ ਕਾਏ ਆਨਿਓ ਤਤਕਾਲ। ਬੜੀ ਛੇਤੀ ਦੇ ਨਾਲ ਜਿਹੜਾ ਸਿੰਘ ਸੇਵਾ ਦੇ ਵਿੱਚ ਲੱਗਣ ਵਾਲਾ ਸੀ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਣ ਵਾਲਾ ਉਹਨੂੰ ਇਹ ਜਿਹੜਾ ਥਾਲ ਅੱਗੇ ਦੇ ਦੇਣਾ ਕੀਤਾ ਕਿ ਮਹਾਰਾਜ ਜੀ ਨੂੰ ਆਪ ਪ੍ਰਸ਼ਾਦਾ ਛਕਾਓ। ਅਗਰ ਧਰਿਓ ਸਤਿਗੁਰੂ ਕੇ ਧਰ ਭਾਓ ਬਿਸਾਲਾ। ਬੜੀ ਭਾਵਨਾ ਰੱਖ ਕਰਕੇ ਸੋਹਣੇ ਪਦਾਰਥ ਤਿਆਰ ਕਰਕੇ ਤੇ ਰਾਏਪੁਰ ਦੀ ਰਾਣੀ ਬੀਬੀ ਮਹਾਰਾਜ ਦੀ ਸੇਵਾ ਕਰ ਰਹੀ। ਸੂਪਕਾਰ ਕਰ ਸ਼ੀਗਰਤਾ ਸਭ ਕੀਰ ਅਗਾਰੀ। ਉਹ ਜਿਹੜੇ ਰਸੋਈਏ ਸਿੰਘ ਸੀ ਇਹਦੇ ਸੇਵਕ ਇਹਦੇ ਟਹਿਲੀਏ ਰਾਣੀ ਦੇ ਘਰ ਵਿੱਚ ਕੰਮ ਕਰਨ ਵਾਲੇ ਨੌਕਰ ਚਾਕਰ ਉਹਨਾਂ ਬੜੀ ਛੇਤੀ ਦੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਔਰ ਫੌਜਾਂ ਦੇ ਵਿੱਚ ਸਿੰਘਾਂ ਵਿੱਚ ਵਰਤਾਉਣਾ ਸ਼ੁਰੂ ਕਰ ਦਿੱਤਾ। ਧਾਰ ਭਰੋਸੇ ਅਗਰ ਧਾਰ ਬਹੁ ਦੇ ਆਹਾਰੀ। ਅਤੇ ਕਈ ਪ੍ਰਕਾਰ ਦੇ ਜਿਹੜੇ ਭੋਜਨ ਪਦਾਰਥ ਤਿਆਰ ਕੀਤੇ ਸੀ ਉਹ ਫੌਜਾਂ ਨੂੰ ਵੀ ਛਕਾਉਣਾ ਕੀਤੇ। ਅਚਵਨ ਲਾਗੇ ਸਵਾਦ ਗਾਨ ਰਾਣੀ ਹੋਏ ਠਾਂਡੇ। ਮਹਾਰਾਜ ਸੱਚੇ ਪਾਤਸ਼ਾਹ ਫੌਜਾਂ ਦੇ ਸਮੇਤ ਰਾਏਪੁਰ ਦੀ ਰਾਣੀ ਦੇ ਕਿਲ੍ਹੇ ਦੇ ਅੰਦਰ ਪ੍ਰਵੇਸ਼ ਹੋਏ। ਚੋਜੀ ਪ੍ਰੀਤਮ ਮਹਾਰਾਜ ਪ੍ਰਸ਼ਾਦਾ ਛਕ ਰਹੇ ਹੈ ਅਤੇ ਜਿਹੜੀ ਰਾਣੀ ਹੈ ਸਤਿਗੁਰਾਂ ਦੇ ਪਿਆਰ ਭਾਵਨਾ ਦੇ ਵਿੱਚ ਭਿੱਜੀ ਹੋਈ ਸਤਿਗੁਰਾਂ ਦੇ ਸਨਮੁੱਖ ਸੇਵਾ ਦੇ ਵਿੱਚ ਹੀ ਔਰ ਇਕਾਗਰ ਚਿਤ ਹੋ ਕਰਕੇ ਖਲੋਤੀ। ਕਰਤ ਬੀਜ ਨਾ ਆਪ ਹੀ ਬਹੁ ਸ਼ਰਧਾ ਬਾਢੀ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਪ੍ਰਸ਼ਾਦਾ ਛਕ ਰਹੇ ਹੈ ਅਤੇ ਜਿਹੜੀ ਇਹ ਰਾਏਪੁਰ ਦੀ ਰਾਣੀ ਹੈ ਮਹਾਰਾਜ ਜੀ ਦੇ ਕੋਲ ਖਲੋ ਕਰਕੇ ਸੇਵਾ ਦੇ ਵਿੱਚ ਹਾਜ਼ਰ ਹੋ ਕਰਕੇ ਆਪਣੇ ਹੱਥਾਂ ਦੇ ਨਾਲ ਪੱਖਾ ਝੱਲਣ ਦੀ ਸੇਵਾ ਕਰਦੀ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਅਤੇ ਮੈਂ ਸੇਵਾ ਕਮਾ ਲਵਾਂ ਪ੍ਰਸ਼ਾਦਾ ਛਕਦਿਆਂ ਨੂੰ ਕੋਈ ਗਰਮੀ ਨਾ ਲੱਗੇ ਕੋਈ ਮੱਖੀ ਮੱਛਰ ਨਾ ਨੇੜੇ ਆਵੇ ਆਪ ਪੱਖਾ ਝੱਲਣ ਦੀ ਸੇਵਾ ਰਾਣੀ ਕਰ ਰਹੀ ਹੈ। ਇਸ ਤੋਂ ਅੱਗੇ ਆਪਾਂ ਖਾਲਸਾ ਜੀ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਿਵੇਂ ਇਸ ਰਾਏਪੁਰ ਦੀ ਰਾਣੀ ਦੀਆਂ ਮਨੋ ਭਾਵਨਾ ਪੂਰੀਆਂ ਕਰਦਿਆਂ ਮਹਾਰਾਜ ਨੇ ਉਹਦੇ ਗ੍ਰਹਿ ਵਿਖੇ ਚਰਨ ਪਾ ਕਰਕੇ ਉਹਨੂੰ ਤਾਰਨਾ ਕੀਤਾ ਇਵੇਂ ਸੱਚੇ ਪਾਤਸ਼ਾਹ ਸਾਰੇ ਸਿੱਖਾਂ ਸੇਵਕਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਭ ਦਾ ਹੀ ਭਲਾ ਕਰਨ ਸਭ ਦਾ ਹੀ ਬੇੜਾ ਪਾਰ ਲਾਉਣ ਸਭ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਿਸ਼ ਕਰਕੇ ਨਿਹਾਲ ਕਰਤਾਰਥ ਕਰਨ। ਸਤਿਗੁਰਾਂ ਦਾ ਪਾਵਨ ਪਵਿੱਤਰ ਅਗਾਧ ਬੋਧ ਇਤਿਹਾਸ ਜਾਣੇ ਅਣਜਾਣੇ ਵਿੱਚ ਵਿਚਾਰ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਕ ਨੇ।
ਆਪ ਸਭ ਸੰਗਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿੰਦ ਹੋ ਬਖਸ਼ ਲੈਣਾ, ਅਗਾਹ ਤੋਂ ਸਮਤ ਪ੍ਰਦਾਨ ਕਰਨੀ ਜੀ। ਅਚਵਣ ਲਾਗੇ ਸਵਾਦ ਗਨ ਰਾਣੀ ਹੋਏ ਠਾਂਡੀ, ਕਰਤ ਬੀਜਨਾ ਆਪ ਹੀ ਬਹੁ ਸ਼ਰਧਾ ਬਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ।